साहिब
भक्ति अभाव अपार, भक्ति अभाव अपार। आँख मंगे दे दे आँखें मंगे दे दे दांत करे दाता मंगे दे दे दांत करे दाता पाखे अभाव अपार सच्चा साहिब साचना सच्चा साहिब साचना भक्ति अभाव अपार भक्ति फेर के अग्गे रखिए फेर के अग्गे रखिए जित दिसे दरबार जित दिसे दरबार मुँह के बोलन बोलिए मुँह के बोलन बोलिए जित सुन तरे पिया जित सुन धरे जित सुन धरे प्यार सच्चा साहिब साचना सच्चा साहिब साचना भक्ति अभाव अपार भक्ति अभाव अपार
अमृत वेला सच ना अमृत वेला सच ना वड़े आई
ਸੱਚਾ ਸਾਹਿਬ ਸਾਜਣਾ ਭਖਿਆ ਭਾਉ ਅਪਾ ਅੱਖ ਮੰਗੇ ਦੇ ਦੇ ਅੱਖ ਮੰਗੇ ਦੇ ਦੇ ਦਾਤ ਕਰੇ ਦਾਤਾ ਸਭ ਜਾਚਕ ਸਭ ਜਾਚਕ ਅੱਖ ਮੰਗੇ ਦੇ ਦੇ ਸਭ ਜਾਚਕ ਤੂੰ ਏਕੋ ਦਾਤਾ ਤੂੰ ਏਕੋ ਦਾਤਾ ਮੰਗੇ ਹੱਥ ਪਸਾਰ ਦੇ ਦੇ ਮੰਗੇ ਹੱਥ ਪਸਾਰ ਜਗਤ ਭਿਖਾਰੀ ਫਿਰਤ ਹੈ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾਰਾ ਮੰਗੇ ਹੱਥ ਪਸਾਰ ਕੋਟ ਤੇਤੀਸ ਕੋਟ ਤੇਤੀਸ ਜਾਚੇ ਪ੍ਰਭ ਨਾਇਕ ਕੋਟ ਤੇਤੀਸ ਜਾਚੇ ਪ੍ਰਭ ਨਾਇਕ ਦੇਂਦੇ ਤੋਟ ਨਹੀਂ ਭੰਡਾਰ ਆਖੇ ਮੰਗੇ ਦੇ ਦੇ ਸਭ ਜਾਚਕ ਤੂੰ ਦਾਤਾ ਜੀਆ ਸਭਨਾ ਕਾ ਤੂੰ ਦਾਤਾ ਜੀਆ ਸਭਨਾ ਕਾ ਬਸੋ ਮੇਰੇ ਮਨ ਮਾਈ ਆਖੇ ਮੰਗੇ ਦੇ ਦੇ ਸੱਚਾ ਸਾਹਿਬ ਸਾਜਣਾ ਪਿਛਲੀ ਪੌੜੀ ਜਿਹਦੇ ਵਿੱਚ ਦੋ ਕੇਂਦਰੀ ਸਬਜੈਕਟ ਸਨ ਇੱਕ ਗਾਵਣ ਦਾ ਗਾਵੇ ਕੋ ਧਾਣ ਹੋਵੇ ਕਿਸੇ ਧਾਣ ਉਹਦੀ ਸਿਫਤ ਸਲਾਹ ਕਰਨ ਵਾਲਿਆਂ ਦਾ ਇੱਕ ਇਹ ਸਬਜੈਕਟ ਸੀ ਅਤੇ ਦੂਜਾ ਸਬਜੈਕਟ ਸੀ ਦੇਂਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗੰਤਰ ਖਾਈ ਖਾਂ ਇਹ ਦੋ ਕੇਂਦਰੀ ਵਿਚਾਰਧਾਰਾ ਅਤੇ ਪਿਛਲੀ ਪੌੜੀ ਅਸੀਂ ਸਾਂਝੀ ਕੀਤੀ ਇੱਕ ਖਿਆਲ ਕਰਿਓ ਜਪ ਸਾਹਿਬ ਸਿੱਖੀ ਦੀ ਮਾਂ ਵਾਂਗੂ ਹੈ ਸਿੱਖੀ ਨੇ ਜਨਮ ਲਿਆ ਹੈ ਜਪ ਵਿੱਚੋਂ ਸਿੱਖੀ ਜਪ ਜੀ ਮਾਂ ਦੀ ਗੋਦ ਵਿੱਚ ਪਲੀ ਵੱਡੀ ਹੋਈ ਹੈ ਆਰੰਭ ਹੈ ਨਾ ਤੇ ਮਾਂ ਦਾ ਕੰਮ ਹੁੰਦਾ
ਸਭ ਕੁਝ ਸਿਖਾਉਂਦੀ ਹੈ। ਬੁੱਢਲੇ ਰੂਪ ਵਿੱਚ ਜਿੰਨੀ ਸਿੱਖਿਆ ਹੈ ਨਾ, ਉਹ ਬੱਚਾ ਮਾਂ ਕੋਲੋਂ ਸਿੱਖਦਾ ਹੈ। ਕਦੀ ਆਲਣਿਆਂ ਵਿੱਚ ਪੈਦਾ ਹੋਏ ਬੋਟਾਂ ਨੂੰ ਵੀ ਦੇਖੋ ਨਾ, ਜਦੋਂ ਅਜੇ ਉੱਡ ਨਹੀਂ ਸਕਦੇ, ਅਜੇ ਉਹਨਾਂ ਦੇ ਆਪਣੇ ਖੰਭਾਂ ਵਿੱਚ ਤਾਕਤ ਨਹੀਂ ਹੁੰਦੀ ਉੱਡਣ ਦੀ, ਉਦੋਂ ਚਿੜੀ ਚੋਗਾ ਚੁਗ ਕੇ ਆਉਂਦੀ ਹੈ ਅਤੇ ਬੋਟ ਜਿਹੜੇ ਆਲਣੇ ਵਿੱਚ ਬੈਠੇ ਨੇ ਉਹਨਾਂ ਨੂੰ ਚੋਗਾ ਮੂੰਹ ਵਿੱਚ ਦਿੰਦੀ ਹੈ, ਸਿਖਾਉਂਦੀ ਹੈ ਕਿਵੇਂ ਚੋਗਾ ਲੈਣਾ, ਕਿਵੇਂ ਖਾਣਾ ਹੈ। ਮਨ ਨੂੰ ਜਪਜੀ ਸਾਹਿਬ ਵੀ ਸਿੱਖੀ ਦੀ ਮਾਂ ਹੈ। ਇਹ ਸਿੱਖ ਨੂੰ ਉਂਗਲ ਨਾਲ ਲਗਾ ਤੁਰਨਾ ਸਿਖਾਉਂਦੀ ਹੈ, ਬੋਲਣਾ ਸਿਖਾਉਂਦੀ ਹੈ, ਸਮਝਣਾ ਸਿਖਾਉਂਦੀ ਹੈ, ਖਾਣਾ ਸਿਖਾਉਂਦੀ ਹੈ। ਸਿੱਖੀ ਦੀ ਮੁੱਢਲੀ ਜਾਣਕਾਰੀ, ਬੇਸਿਕ ਜਾਣਕਾਰੀ ਜਪਜੀ ਵਿੱਚੋਂ ਸਿੱਖ ਨੂੰ ਮਿਲਦੀ ਹੈ, ਮਾਂ ਜੀ ਹੋਈ। ਇਸੇ ਲਈ ਉਂਗਲ ਫੜਾ ਕੇ ਨਾਲ ਨਾਲ ਲੈ ਕੇ ਤੁਰੀ ਜਾਂਦੀ ਹੈ, ਸਬਜੈਕਟ ਨਾਲ ਸਬਜੈਕਟ ਜੋੜ ਕੇ ਅਗਾਂਹ ਤੁਰੀ ਜਾਂਦੀ ਹੈ, ਰੁਕਦੀ ਨਹੀਂ। ਜਿਵੇਂ ਮੈਂ ਰਾਤ ਅਰਜ਼ ਕੀਤੀ ਸੀ, ਕੋਈ ਐਸਾ ਟਿਕਾਣਾ ਜਿੱਥੇ ਗੱਡੇ ਨਾਲ ਬੱਚਾ ਤੁਰਦਾ ਹੈ, ਹੌਲੀ ਹੌਲੀ ਉਂਗਲ ਫੜ ਤੁਰਦਾ, ਫਿਰ ਉਹਦੇ ਆਪਣੇ ਕਦਮਾਂ ਵਿੱਚ ਬਲ ਆ ਜਾਂਦਾ, ਫਿਰ ਤੁਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਪਹਿਲਾਂ ਆਖ ਦਿੱਤਾ ਨੇ, ਕਿਹਾ ਨਹੀਂ ਜਾ ਸਕਦਾ, ਮੁੜ ਆਖ ਦਿੱਤਾ ਨੇ, ਕਿਹਾ ਜਾ ਸਕਦਾ ਹੈ, ਉਹਦੇ ਗੁਣ ਗਾਇਨ ਹੋ ਸਕਦੇ ਨੇ, ਪਰ ਜਿੰਨੀ ਕੁ ਦ੍ਰਿਸ਼ਟੀ ਦੀ ਪਹੁੰਚ ਹੋਵੇ, ਆਪ ਆਪਣੀ ਬੁੱਧ ਹਜੇ ਤੀ ਮੁਤਾਬਕ ਹੋ ਸਕਦੇ। ਗਾ ਰਹੇ ਨੇ ਲੋਕ, ਬਹੁਤ ਸਾਰੇ ਗਾ ਰਹੇ, ਪਰਮਾਰਥ ਧਰਮ ਦੀ ਦੁਨੀਆਂ ਵਿੱਚ ਗਾਉਣ ਵਾਲਿਆਂ ਦੀ ਕੋਈ ਗਿਣਤੀ ਨਹੀਂ, ਅਣਗਿਣਤ ਲੋਕ, ਭਾਵੇਂ ਮੰਦਰਾਂ ਵਿੱਚ, ਭਾਵੇਂ ਮਸਜਿਦ ਵਿੱਚ, ਭਾਵੇਂ ਠਾਕਰ ਦੁਆਰਿਆਂ ਵਿੱਚ, ਗੁਰਦੁਆਰਿਆਂ ਵਿੱਚ, ਤੀਰਥਾਂ 'ਤੇ ਉਹਦੇ ਗੀਤ, ਉਹਦੇ ਗੁਣ ਗਾਏ ਜਾ ਰਹੇ ਨੇ। ਦ੍ਰਿਸ਼ਟੀ ਜਿੰਨੀ ਕੁ ਹੈ, ਜਿਸ ਜਿਸ ਗੁਣ ਤੱਕ ਸੰਬੰਧ ਜੁੜਦਾ ਗਿਆ, ਉਸੇ ਹੀ ਗੁਣ ਨੂੰ ਕਿਸੇ ਨੇ ਗਾਉਣਾ ਸ਼ੁਰੂ ਕਰ ਦਿੱਤਾ। ਹੁਣ ਮਸਲਾ ਆ ਗਿਆ ਕਿ ਉਹ ਜਿਹੜੇ ਗਾਉਣ ਵਾਲੇ ਨੇ, ਉਹਨਾਂ ਦਾ ਕੇਂਦਰ ਬਿੰਦੂ ਕੀ ਹੈ? ਗੁਰੂ ਨੇ ਅਗਾਂਹ ਲੈ ਕੇ ਤੁਰਨਾ, ਕਿਤੇ ਉਸ ਘੇਰੇ ਤੱਕ ਨਾ ਖਲੋਤਾ ਰਹੇ, ਤੇਰਾ ਟਿਕਾਣਾ ਉਹੋ ਹੀ ਨਾ ਬਣ ਜਾਏ, ਕਿਤੇ ਓਨੀ ਕਿਰਿਆ ਹੀ ਤੇਰੇ ਜੀਵਨ ਤੇ ਭਾਰੂ ਨਾ ਹੋ ਜਾਏ, ਤੂੰ ਅਗਾਂਹ ਵੀ ਤੁਰ ਸਕੇ। ਕਹਿਣ ਲੱਗੇ, ਸਾਚਾ ਸਾਹਿਬ ਸਾਚਾ ਸਾਹਿਬ ਸਾਚ ਨਾ ਪਾਖਿਆ ਭਾਉ ਅਪਾ ਆਖ ਮੰਗੇ ਦੇ ਦੇ। ਕਦੀ ਗੁਰੂ ਕਹਿੰਦੇ ਨੇ ਗਾਉਣ ਵਾਲਿਆਂ ਦੀ, ਰੱਬ ਦੀ ਸਿਫਤ ਸਲਾਹ ਕਰਨ ਵਾਲਿਆਂ ਦੀ ਨੇੜਿਓ ਹੋ ਕੇ ਹਾਲਤ ਵੇਖੀ, ਕਿਉਂਕਿ ਉਹਨਾਂ ਨੇ ਪਿਛਲੇ ਪੌੜੀ ਮੁਤਾਬਕ ਇੱਕ ਗੱਲ ਸੁਣ ਲਈ ਹੈ, ਉਹਨਾਂ ਦੀ ਸਮਝ ਵਿੱਚ ਪੈ ਗਈ ਹੈ। ਉਹ ਇਹ ਕਿ ਉਸ ਮਾਲਕ ਕੋਲ ਬੜੇ ਵੱਡੇ ਖਜ਼ਾਨੇ ਨੇ, ਕੇਂਦਰੀ ਖਿਆਲ ਦੇ ਰਹੇ, ਜਿਹੜਾ ਸਾਡੇ ਜੀਵਨ ਵਿੱਚ ਅਸੀਂ ਲੌਜਿਕਤਾ ਨਾਲ ਪਛਾਣ ਸਕਦੇ ਹਾਂ। ਆਲਟਰਨੇਟਿਵ ਪਹਿਲਾਂ ਹੀ ਕੋਲ ਹੋਣਾ ਚਾਹੀਦਾ।
ਸੱਚਾ ਸਾਹਿਬ ਸੱਚ ਨਾਲ ਭਾਖਿਆ ਭਾਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾ ਹੁਣ ਤੱਕ ਨੇ ਆਖਣ ਵਾਲਿਆਂ ਦੀ ਗਿਣਤੀ ਕੋਈ ਥੋੜੀ ਨਹੀਂ ਜਿਨ੍ਹਾਂ ਨੂੰ ਅਸੀਂ ਆਸਤਕ ਤੇ ਧਰਮ ਦੀ ਦੁਨੀਆਂ ਵਿੱਚ ਧਰਮ ਦੇ ਜੀਵਨ ਖੇਤਰ ਵਿੱਚ ਵਿਚਰਦਾ ਦੇਖਣੇ ਆ ਉਹਨਾਂ ਦੀ ਤਾਦਾਦ ਕੋਈ ਥੋੜੀ ਨਹੀਂ ਪਰ ਹੁਣ ਉਹਨਾਂ ਨੂੰ ਜਾਣਨਾ ਉਹਨਾਂ ਵਿੱਚ ਬਹੁਤਾਤ ਕੀ ਹੈ ਗੁਰੂ ਇੱਕ ਖਿਆਲ ਦੇ ਰਹੇ ਨੇ ਇਸ ਪੌੜੀ ਵਿੱਚ ਤੇ ਭੇਤ ਖੋਲ ਰਹੇ ਨੇ ਗੁਰੂ ਕਹਿੰਦੇ ਨੇ ਉਹਨਾਂ ਪਿਛਲੀ ਪੌੜੀ ਦੇ ਮੁਤਾਬਕ ਸੁਣ ਰਹੇ ਪਿਛਲੀ ਪੌੜੀ ਦੇ ਮੁਤਾਬਕ ਉਹਨਾਂ ਦੇ ਵਿਚਾਰਾਂ ਵਿੱਚ ਇੱਕ ਸਮਝ ਪੈ ਗਈ ਹੈ ਕਿ ਉਹ ਮਾਲਕ ਇੰਨਾ ਵੱਡਾ ਉਹਦੇ ਖਜ਼ਾਨੇ ਇੰਨੇ ਭਰਪੂਰ ਨੇ ਉਹਦੇ ਹੱਥ ਵਿੱਚ ਇੰਨੀਆਂ ਸ਼ਕਤੀਆਂ ਨੇ ਕਿ ਗੁਰੂ ਬਾਣੀ ਵਿੱਚ ਜਿਵੇਂ ਆਖਦੇ ਨੇ ਸਭ ਨਿਧਾਨ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕਰ ਕਰ ਤਲ ਧਰਿਆ ਉਹਨੇ ਆਪਣੀ ਮੁੱਠੀ ਵਿੱਚ ਰੱਖੀ ਹੋਈ ਉਹਦੀ ਤਲੀ ਵਿੱਚ ਸਾਰੇ ਖਜ਼ਾਨੇ ਹੁਣ ਜਦੋਂ ਇਹ ਪਤਾ ਲੱਗਾ ਕਿ ਸਾਰੇ ਖਜ਼ਾਨੇ ਉਹਦੇ ਕੋਲ ਨੇ ਉਹ ਸਾਰੀਆਂ ਬਰਕਤਾਂ ਦਾ ਮਾਲਕ ਹੈ ਸਾਰੀਆਂ ਦਾਤਾਂ ਉਹਦੀ ਮੁੱਠੀ ਵਿੱਚ ਨੇ ਜਿਹਨੂੰ ਦਿਲ ਚਾਹੇ ਦੇ ਸਕਦਾ ਦਾਤੇ ਦਾਤੇ ਦਾਤ ਰੱਖੀ ਹੱਥ ਆਪਣੇ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵ ਹੈ ਤਿਸ ਦੇ ਪਤਾ ਲੱਗ ਗਿਆ ਤੋ ਕਿ ਪਿਛਲੀ ਪੌੜੀ ਨੇ ਦੱਸ ਦਿੱਤਾ ਅੱਗੇ ਤੋਰ ਰਹੇ ਤੋ ਕਿ ਪਿਛਲੀ ਪੌੜੀ ਨੇ ਦੱਸ ਦਿੱਤਾ ਕਿ ਸਾਰੇ ਖਜ਼ਾਨੇ ਉਹਦੇ ਕੋਲ ਦਿਨ ਦਾ ਦੇ ਲੈਂਦੇ ਥੱਕ ਪਾਏ ਦੇਣ ਵਾਲਾ ਦੇ ਹੀ ਜਾਂਦਾ ਲੈਣ ਵਾਲੇ ਥੱਕ ਜਾਂਦੇ ਨੇ ਦੇਣ ਵਾਲਾ ਨਹੀਂ ਥੱਕਦਾ ਲੈਣ ਵਾਲੇ ਥੱਕ ਥੱਕ ਤੁਰੇ ਜਾਂਦੇ ਨੇ ਦੇਣ ਵਾਲੇ ਦੀ ਦਾਤ ਨਹੀਂ ਮੁੱਕਦੀ ਪਤਾ ਲੱਗਦਾ ਹੁਣ ਸੰਸਾਰ ਅੰਦਰ ਬਹੁਤੇ ਲੋਕ ਉਹ ਨੇ ਜਿਹਨਾਂ ਨੂੰ ਲੋੜ ਹੈ ਲਓ ਇੱਥੋਂ ਗੁਰੂ ਇੱਕ ਨਵਾਂ ਸਬਜੈਕਟ ਦਿੰਦੇ ਨੇ ਕਿਉਂਕਿ ਬਹੁਤੇ ਲੋਕ ਸੰਸਾਰ ਦੇ ਉਹ ਨੇ ਜਿਨ੍ਹਾਂ ਨੂੰ ਲੋੜ ਹੈ ਬਲਕਿ ਬਹੁਤੇ ਕੀ ਸੰਸਾਰ ਅੰਦਰ ਪੈਦਾ ਹੋਣ ਵਾਲੇ ਹਰ ਮਨੁੱਖ ਦੀਆਂ ਲੋੜਾਂ ਬਹੁਤ ਨੇ ਬਲਕਿ ਮੈਂ ਇੱਕ ਵਾਰ ਅਰਜ਼ ਕੀਤੀ ਸੀ ਮਨੁੱਖ ਜਦੋਂ ਜਨਮ ਲੈਂਦਾ ਉਦੋਂ ਨਾਲ ਹੀ ਇਹਦੀਆਂ ਲੋੜਾਂ ਵੀ ਜਨਮ ਲੈ ਲੈਂਦੀਆਂ ਜਿਉਂ ਜਿਉਂ ਵੱਡਾ ਹੁੰਦਾ ਤਿਉਂ ਤਿਉਂ ਇਹਦੀਆਂ ਲੋੜਾਂ ਵੀ ਵੱਡੀਆਂ ਹੁੰਦੀਆਂ ਜਨਮ ਜਨਮ ਦੇ ਨਾਲ ਹੀ ਲੋੜਾਂ ਜਨਮ ਲੈ ਲੈਂਦੀਆਂ ਅਜੇ ਛੋਟਾ ਛੋਟੇ ਜਾਂ ਫੁੱਟ ਡੇਢ ਫੁੱਟ ਦੇ ਪੋਤੜੇ ਨਾਲ ਸਰ ਜਾਂਦਾ ਕੇਵਲ ਦੋ ਚਾਰ ਤੋਲੇ ਦੁੱਧ ਤੋਂ ਜ਼ਿਆਦਾ ਇੱਕ ਟਾਈਮ 'ਤੇ ਨਹੀਂ ਛਕਦਾ ਛੋਟਾ ਹੈ ਜਿਉਂ ਜਿਉਂ ਵੱਡਾ ਹੁੰਦਾ ਜੇ ਲੋੜਾਂ ਵੱਡੀਆਂ ਹੋ ਗਈਆਂ ਹੁਣ ਫੁੱਟ ਡੇਢ ਫੁੱਟ ਦੇ ਪੋਤੜੇ ਨਾਲ ਨਹੀਂ ਸਰਨਾ ਹੁਣ ਇਹਨੂੰ ਸੂਟ ਚਾਹੀਦਾ
ਹੁਣ ਇਹਨੂੰ ਤਰ੍ਹਾਂ ਤਰ੍ਹਾਂ ਦੀ ਪੁੱਛਣੀ ਚਾਹੀਦੀ। ਉਦੋਂ ਕੇਵਲ ਮਾਂ ਦੀ ਗੋਦ ਵਿੱਚ ਅਸਵਾਰ ਹੋ ਕੇ ਜਾਂਦਾ ਸੀ, ਹੁਣ ਇਹਨੂੰ ਕਾਰ ਚਾਹੀਦੀ, ਸਾਈਕਲ ਚਾਹੀਦਾ। ਜਿਉਂ ਜਿਉਂ ਵੱਡਾ ਹੁੰਦਾ ਗਿਆ ਲੋੜਾਂ ਵੱਡੀਆਂ ਹੁੰਦੀਆਂ ਅਤੇ ਦੁਨੀਆਂ ਦੇ ਹਰ ਮਨੁੱਖ ਨਾਲ ਸੰਬੰਧਿਤ ਹੋ ਗਈ ਲੋੜ। ਮਨੁੱਖ ਜਦੋਂ ਜਨਮ ਲੈਂਦਾ ਤਿਉਂ ਹੀ ਨਾਲ ਹੀ ਲੋੜਾਂ ਜਨਮ ਲੈ ਲੈਂਦੀ। ਦੁਨੀਆਂ ਦਾ ਹਰ ਮਨੁੱਖ ਲੋੜਾਂ ਨਾਲ ਗ੍ਰਸਿਆ ਹੋਇਆ, ਇਸੇ ਲਈ ਜਦੋਂ ਲੋੜਾਂ ਦੇ ਅਧੀਨ ਹੋ ਜਾਂਦਾ ਹੈ ਨਾ, ਉਸੇ ਲੋੜਾਂ ਦਾ ਨਾਂ ਹੀ ਤ੍ਰਿਸ਼ਨਾ ਬਣ ਜਾਂਦਾ ਹੈ। ਗੁਰੂ ਨੇ ਇਸੇ ਲਈ ਆਖ ਦਿੱਤਾ, ਜਾਤਿ ਸੁਭਾਣ ਤਾਂ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁੱਟ ਕੇ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾ। ਲੋੜਾਂ ਤ੍ਰਿਸ਼ਨਾ ਬਣ ਗਈ, ਜ਼ਰੂਰਤਾਂ ਵੱਧ। ਹੁਣ ਕਿਉਂਕਿ ਮਨੁੱਖ ਜ਼ਰੂਰਤਾਂ ਦਾ ਗ੍ਰਸਿਆ ਹੋਇਆ ਅਤੇ ਇਹਨੂੰ ਪਿਛਲੀ ਪੌੜੀ ਰਾਹੀਂ ਇਹ ਪਤਾ ਲੱਗ ਗਿਆ ਕਿ ਦਿਨ ਦਾ ਦੇ ਲੈਂਦੇ ਥੱਕ ਭਾਵੇਂ ਜੁਗਾ ਜੁਗੰਤਰ ਖਾਈ ਖਾਏ, ਰੱਬ ਜਿਹੜਾ ਪ੍ਰਭੂ ਜਿਹੜਾ ਉਹ ਸਾਰੇ ਖਜ਼ਾਨਿਆਂ ਦਾ ਮਾਲਕ ਹੈ, ਸਾਰੀਆਂ ਬਰਕਤਾਂ ਉਹਦੀ ਮੁੱਠੀ ਵਿੱਚ ਨੇ। ਅਤੇ ਫਿਰ ਉਹ ਦਿਲ ਦਾ ਵੀ ਇੰਨਾ ਵੱਡਾ ਕਿ ਜਿਹੜਾ ਕੋਲੋਂ ਕੋਈ ਉਹਦੇ ਕੋਲੋਂ ਕੁਝ ਮੰਗੇ ਦੇ ਦਿੰਦਾ, ਅਤੇ ਸਾਰੀ ਜ਼ਿੰਦਗੀ ਜੀਵਨ ਨਿਰੰਤਰ ਮਨੁੱਖ ਨੂੰ ਦੇ ਹੀ ਜਾਂਦਾ, ਦਿਨ ਦਾ ਥੱਕਦਾ ਹੀ ਨਹੀਂ, ਅਸੀਂ ਥੱਕ ਜਾਂਦੇ। ਹੁਣ ਜਦੋਂ ਇਸਨੂੰ ਇਹ ਪਤਾ ਲੱਗਾ ਕਿ ਇਹ ਸੀ ਲੋੜਾਂ ਦਾ ਗ੍ਰਸਿਆ ਹੋਇਆ, ਇਹ ਰੱਬ ਦੇ ਦਰ ਨਾਲ ਜੁੜਨਾ ਸ਼ੁਰੂ ਹੋ ਗਿਆ। ਇਉਂ ਆਸਤਕਾਂ ਦੀ ਦੁਨੀਆ ਵਧਦੀ ਗਈ। ਗੁਰੂ ਕਹਿੰਦੇ ਨੇ ਆਸਤਕਾਂ ਦੀ ਦੁਨੀਆ ਅੰਦਰ ਵੀ ਮੈਂ ਤੈਨੂੰ ਬਹੁਤਾ ਘੇਰਿਆ ਦੱਸਣਾ ਚਾਹੁੰਦਾ ਕੀ ਹੈ। ਆਸਤਕਾਂ ਦੀ ਦੁਨੀਆ ਬਲਵਾਨ ਵੱਡੀ ਕਿਵੇਂ ਹੋਈ ਜੇ ਲੋੜਾਂ ਇਹਦੀਆਂ ਨਾ ਹੁੰਦੀਆਂ? ਹੋ ਸਕਦਾ ਰੱਬ ਨਾਲ ਵੀ ਨਾ ਜੁੜਦਾ, ਨਾ ਜੁੜਦਾ। ਬਹੁਤਾਤ ਲੋਕ ਸਾਡੇ ਤੁਹਾਡੇ ਵਿੱਚ ਅੰਦਰ ਇੱਕ ਕੌੜੀ ਸੱਚਾਈ ਹੈ, ਵੇਖੋਗੇ ਕਿ ਬਹੁਤੇ ਲੋਕ ਜਿਹੜੇ ਨੇ ਰੱਬ ਪ੍ਰਸਤ ਇਸ ਖਿਆਲੋਂ ਨੇ, ਕਿਉਂਕਿ ਰੱਬ ਕੋਲ ਸ਼ਕਤੀਆਂ ਨੇ, ਸਾਨੂੰ ਪਤਾ ਲੱਗ ਜਾਂਦਾ ਉਹਦੇ ਕੋਲੋਂ ਜੋ ਮੰਗੀਏ ਮਿਲ ਜਾਂਦਾ, ਅਤੇ ਅਸੀਂ ਲੋੜਾਂ ਦੇ ਗ੍ਰਸੇ ਹੋਇਆ। ਇਸੇ ਲਈ ਅਸੀਂ ਸੰਬੰਧ ਲੋੜਾਂ ਨਾਲ ਜੋੜਿਆ ਹੋਇਆ, ਔਰ ਉਹਨਾਂ ਲੋੜਾਂ ਨੇ ਕਈ ਵਾਰੀ ਆਪਾਂ ਆਮ ਦੇਖਣੇ ਹਾਂ, ਸਾਡੇ ਗੁਰੂਆਂ ਨੂੰ ਵੀ ਵੰਡ ਦਿੱਤਾ, ਰੱਬ ਨੂੰ ਵੀ ਵੰਡ ਦਿੱਤਾ। ਹੁਣ ਜਿਹੜੇ ਰੋਜ਼ ਸੀਸਗੰਜ ਸਾਹਿਬ ਜਾਂਦੇ ਨੇ, ਰੋਜ਼ ਬੰਗਲਾ ਸਾਹਿਬ ਜਾਂਦੇ ਨੇ, ਉਹ ਪਹਿਲਾਂ ਚੋਣ ਕਰਦੇ ਨੇ ਮੈਨੂੰ ਲੋੜ ਕੀ ਹੈ, ਅਤੇ ਫਿਰ ਉਹ ਗੁਰੂ ਨੂੰ ਵੰਡਦੇ ਨੇ। ਗੁਰੂ ਤੇਗ ਬਹਾਦਰ ਸਿਮਰਿਆ ਕਰਨਾ ਉਹਨੇ ਦਾਵਿਤ ਹੈ, ਮੈਨੂੰ ਪੈਸੇ ਦੀ ਦੌਲਤ ਦੀ ਲੋੜ ਹੈ, ਮੈਨੂੰ ਕਾਰੋਬਾਰ ਵੱਡਾ ਕਰਨ ਦੀ ਲੋੜ ਹੈ, ਇਸ ਲਈ ਤਾਂ ਮੈਨੂੰ ਸੀਸਗੰਜ ਸਾਹਿਬ ਜਾਣਾ ਚਾਹੀਦਾ। ਲੋੜਾਂ ਮਨੁੱਖ ਨੂੰ ਜੋੜ ਰਹੀਆਂ ਨੇ, ਗੁਰੂ ਨਾਲ ਜੋੜ ਰਹੀਆਂ ਨੇ, ਰੱਬ ਨਾਲ ਜੋੜ ਰਹੀਆਂ ਨੇ, ਗੁਨਾ ਨਹੀਂ। ਪਰ ਪਿੱਛੇ ਇੱਕ ਖਿਆਲ ਕੰਮ ਕਰ ਰਿਹਾ, ਮੈਂ ਇਸ ਲਈ ਉੱਥੇ ਜਾਣਾ, ਹਾਲਾਂਕਿ ਗੁਰੂ ਤਾਂ ਇਹ ਆਖ ਰਿਹਾ ਕਿ ਗੁਰੂ ਹਰਕ੍ਰਿਸ਼ਨ ਅਤੇ ਗੁਰੂ ਤੇਗ ਬਹਾਦਰ ਵਿੱਚ ਫਰਕ ਹੀ ਕੋਈ ਨਹੀਂ, ਗੁਰੂ ਤਾਂ ਇੱਕੋ ਹੈ, ਕੇਵਲ ਕਾਇਆ ਹੀ ਪਲਟੀ ਹੈ ਨਾ। ਗੁਰੂ ਦਾ ਕਨਸੈਪਟ ਤਾਂ ਇਹ ਕਿ ਆਖ ਰਿਹਾ ਜੋਤ ਉਹ ਆ ਜੁਗਤ ਸਾਹ ਕਾਇਮ ਫਿਰ ਪਲਟੀ, ਕੇਵਲ ਕਾਇਮ ਪਲਟ ਰਹੀ, ਗੁਰੂ ਤਾਂ ਹੈ ਹੀ ਇੱਕੋ। ਜਿਹੜਾ ਬੰਗਲਾ ਸਾਹਿਬ ਵਿੱਚ ਬੈਠਾ ਉਹ ਗੁਰੂ ਹੋਰ ਹੈ, ਜਿਹੜਾ ਸੀਸਗੜ੍ਹ ਸਾਹਿਬ ਵਿੱਚ ਬੈਠਾ ਉਹ ਗੁਰੂ ਹੋਰ ਹੈ, ਉੱਥੇ ਜਪਜੀ ਸਾਹਿਬ ਹੋਰ ਹੈ, ਇੱਥੇ ਜਪਜੀ ਸਾਹਿਬ ਹੋਰ ਹੈ, ਬਿਲਕੁਲ ਨਹੀਂ, ਗੁਰੂ ਤਾਂ ਇੱਕੋ ਹੈ। ਪਰ ਜੇ ਇਹਨੇ ਗੁਰਦੁਆਰਿਆਂ ਦੀ ਵੰਡ ਕੀਤੀ ਹੈ ਤਾਂ ਇਸ ਖਿਆਲੋਂ ਨਹੀਂ ਵੀ ਗੁਰੂ ਕੋਲ ਜਾਣਾ ਚਾਹੁੰਦਾ, ਇਹ ਚਾਹੁੰਦਾ ਨਵਨਿੱਧਾਂ ਕੋਲ ਜਾਵਾਂ, ਮੈਂ ਸੁੱਖਾਂ ਕੋਲ ਜਾਵਾਂ, ਜਿੱਥੇ ਮਿਲਦੇ ਨੇ ਜਿਸ ਨਾਂ ਨਾਲ ਜੁੜੇ ਹੋਏ ਨੇ, ਬਸ ਮੈਂ ਤਾਂ ਉੱਥੇ ਜਾਣਾ। ਮਨੁੱਖ ਨੂੰ ਲੋੜਾਂ ਦਾ ਬਣਿਆ ਹੋਇਆ ਆ ਰਿਹਾ, ਜੇ ਸਮਝਦਾ ਸੁਣਦਾ ਗੁਰੂ ਤੇਗ ਬਹਾਦਰ ਸਿਮਰੇ ਘਰ ਨਾ ਉਹਨੇ ਦਾਵੇਦਾਰ, ਉੱਥੇ ਚਲਾ ਜਾਂਦਾ ਹੈ। ਜਿਹਨੂੰ ਪਤਾ ਲੱਗਦਾ ਸ੍ਰੀ ਹਰਿਕ੍ਰਿਸ਼ਨ 'ਤੇ ਆਈਏ ਜਿਸ ਜਿੱਥੇ ਸਭ ਦੁੱਖ ਜਾਏ, ਉੱਥੇ ਚਲਾ ਜਾਂਦਾ ਹੈ। ਲੋੜਾਂ ਦਾ ਮੰਗਾਂ ਦਾ ਬੱਝਿਆ ਹੋਇਆ, ਗੁਰੂ ਨੇ ਬਾਣੀ ਵਿੱਚ ਖਿਆਲ ਦੇ ਦਿੱਤਾ। ਕਹਿਣ ਲੱਗੇ ਮੈਂ ਹੁਣ ਇਸ ਚੌਥੀ ਪੌੜੀ ਵਿੱਚ ਸਪਸ਼ਟ ਕਰਨਾ ਚਾਹੁੰਦਾ, ਗਾ ਰਿਹਾ ਬੜੇ ਮਿੱਠੇ ਲਫਜ਼ਾਂ ਨਾਲ ਗਾਉਂਦਾ ਹੈ, ਬੜੇ ਪਿਆਰ ਨਾਲ ਗਾਉਂਦਾ ਗੀਤ ਹੁੰਦੇ, ਸਿਫਤਾਂ ਕਰਦਾ ਰੱਬ ਨਾਲ ਜੁੜਿਆ ਹੋਇਆ।
ਪਰ ਉਹ ਸਭ ਕੁਝ ਆਖਣ ਕਹਿਣ ਤੇ ਗਾਉਣ ਦੇ ਪਿੱਛੇ ਇੱਕ ਖਿਆਲ ਹੈ। ਸੱਚਾ ਸਾਹਿਬ ਸੱਚ ਨਾਏ ਪਾਖਿਆ ਪਾਉ ਅਪਾਰ ਆਖੇ ਮੰਗੇ ਦੇ ਦੇ ਕਿਉਂਕਿ ਦੇਹ ਦੇ ਦਾ ਮਸਲਾ ਹੈ, ਕੁਛ ਲੈਣ ਲਈ ਜਾ ਰਿਹਾ। ਤੁਸੀਂ ਆਮ ਜੀਵਨ ਵਿੱਚ ਦੇਖਦੇ ਹੋ ਸਾਡੇ ਆਮ ਜ਼ਿੰਦਗੀ ਦੇ ਕਿੰਨੇ ਕੁ ਸੰਬੰਧ ਨੇ, ਕਿਉਂਕਿ ਸਾਨੂੰ ਦੇਹ ਨਾਲ ਮਸਲਾ ਹੈ। ਬੱਚੇ ਸ਼ਬਦ ਸਿੱਖਦੇ ਨੇ, ਮੇਰੇ ਰੋਜ਼ਾਨਾ ਜੀਵਨ ਵਿੱਚ ਤਜਰਬੇ ਵਿੱਚ ਆਈਏ, ਬੱਚੇ ਬੀਬੀਆਂ ਸ਼ਬਦ ਸਿੱਖਣਾ ਸ਼ੁਰੂ ਕਰਨ, ਸਭ ਤੋਂ ਪਹਿਲਾਂ ਉਹਨਾਂ ਨੂੰ ਸ਼ਬਦ ਇਹੋ ਹੀ ਸਿਖਾਇਆ ਜਾਂਦਾ ਜੋ ਮੰਗੇ ਠਾਕਰ ਆਪਣੇ 'ਤੇ, ਕਿਉਂਕਿ ਚੰਗਾ ਲੱਗਦਾ। ਕਦੇ ਵੇਖ ਲਿਓ ਜੋ ਮੰਗੇ ਠਾਕਰ ਆਪਣੇ 'ਤੇ, ਸੋਈ ਸੋਈ ਚੰਗਾ ਲੱਗਦਾ, ਕਿਉਂਕਿ ਮੰਗਣਾ ਕੁਛ ਇੱਥੇ ਬਸ ਨਹੀਂ। ਆਖਣ ਕੇ ਜੀ ਸ਼ਬਦ ਪੜ੍ਹੋ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜਾ ਕੋ ਨਦਰ ਕਰੇ, ਕਿਉਂਕਿ ਖੁਸ਼ੀਆਂ ਪਾਤਸ਼ਾਹੀਆਂ ਚੰਗੀਆਂ ਲੱਗਦੀਆਂ। ਭਲਾ ਅਗਲੀਆਂ ਪਿਛਲੀਆਂ ਤੁਕਾਂ ਕਿਸੇ ਨੂੰ ਯਾਦ ਹੈ ਨਾ? ਕਦੇ ਕਿਸੇ ਨੇ ਆਖਿਆ ਵੀ ਆਹ ਸ਼ਬਦ ਪੜ੍ਹੋ, ਐਸ ਤੁਕ ਦੇ ਅੱਗੇ ਪਿੱਛੇ ਕੋਈ ਤੁਕਾਂ ਜਿਹੜੀਆਂ, ਕਿਸੇ ਨੂੰ ਯਾਦ ਹੈ? ਆਖਣਗੇ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਦਾ ਸ਼ਬਦ ਸੁਣਾਓ, ਚੰਗੀਆਂ ਲੱਗਦੀਆਂ। ਮਨੁੱਖ ਦੀ ਮੰਗ ਹੈ, ਪਰ ਸੰਸਾਰਿਕ ਮੰਗ ਹੈ। ਇਸ ਤੋਂ ਪਹਿਲਾਂ ਉਹੋ ਹੀ ਗੁਰੂ ਉਸੇ ਸ਼ਬਦ ਵਿੱਚ ਆਖ ਰਿਹਾ, ਮੇਰੇ ਮਨ ਇੱਕ ਸਿਉਂ ਲਿਵਲਾਏ। ਇਹ ਕਿਸੇ ਨੂੰ ਯਾਦ ਨਹੀਂ, ਗੁਰੂ ਆਖ ਰਿਹਾ, ਉਸੇ ਸ਼ਬਦ ਵਿੱਚ ਆਖ ਰਿਹਾ, ਮੇਰੇ ਮਨ ਇੱਕ ਸਿਉਂ ਲਿਵਲਾਏ। ਤੇ ਨਾਲ ਇਹ ਵੀ ਫੈਸਲਾ ਦੇ ਰਿਹਾ, ਇੱਕ ਸਿਬਿਨ ਸਭ ਧੰਦ ਹੈ, ਇੱਕ ਸਿਬਿਨ ਸਭ ਧੰਦ ਹੈ, ਸਭ ਮਿੱਥਿਆ, ਮੋਹ ਮਾਇਆ, ਸਾਰਾ ਹੀ ਝੂਠ ਹੈ। ਪਰ ਇਹ ਕੋਈ ਸਮਝਾਵੇ ਜੇ ਭਲਾ, ਇਹਨੂੰ ਅਸੀਂ ਟੇਕ ਰੱਖ ਲਈਏ, ਕਦੇ ਨਹੀਂ ਸੁਣਨਗੇ। ਆਖਣਗੇ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਸੁਣਾਓ। ਇਹ ਖਿਆਲ ਕਰੋ, ਮੈਂ ਆਮ ਰੋਜ਼ਾਨਾ ਜੀਵਨ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਸ ਸ਼ਬਦ ਦੇ ਆਸ਼ੇ ਨਾਲ ਸੰਬੰਧਿਤ ਕੁਛ ਐਗਜ਼ਾਮਪਲ ਦੇਣਾ ਚਾਹੁੰਦਾ, ਤਾਂ ਕਿ ਸਾਡੇ ਅੰਦਰ ਕੁਛ ਕੁਛ ਬਦਲਾਓ ਜੋ ਗੁਰੂ ਉਂਗਲ ਫੜ ਕੇ ਅੱਗੇ ਤੋਰਨਾ ਚਾਹੁੰਦਾ ਅਸੀਂ ਤੁਰ ਸਕੀਏ। ਗੁਰੂ ਕਹਿੰਦਾ ਮੈਂ ਦੇਖਣਾ, ਸੱਚਾ ਸਾਹਿਬ ਸੱਚ ਨਾਏ ਭਾਖਿਆ ਭਾਉ ਅਪਾਰ। ਬੜੇ ਲੋਕ ਨੇ ਜਿਹੜੇ ਗਾਉਂਦੇ ਨੇ, ਜਿਵੇਂ ਪਿੱਛੇ ਆਇਆ ਸੀ, ਗਾਵੇ ਕੋ ਸਾਜ ਕਰੇ ਤਨਖੇ, ਗਾਵੇ ਕੋ ਜੀ ਲੈ ਫਿਰਦੇ, ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਉਹਨਾਂ ਦੀ ਗਿਣਤੀ ਕਰ ਰਹੇ ਨੇ ਜੇ ਉਹਦੇ ਕੋਲ ਇੰਨੀਆਂ ਦਾਤਾਂ ਨੇ ਕਿ ਜੁਗਾ ਜੁਗੰਤਰ ਖਾਈ ਖਾਏ, ਦਿੰਦਾ ਥੱਕਦਾ ਹੀ ਨਹੀਂ, ਲੈਂਦੇ ਥੱਕ ਜਾਂਦੇ ਨੇ, ਤੇ ਫਿਰ ਮੈਨੂੰ ਤੇ ਬੜੀਆਂ ਲੋੜਾਂ ਨੇ। ਚਲੋ ਉਹਦੇ ਨਾਲ ਜੁੜੋ। ਲਓ ਇਉਂ ਬਹੁਤਾਤ ਧਰਮੀ ਦੁਨੀਆਂ ਚੱਲ ਰਹੀ, ਇਹ ਵਰਗ ਚੱਲ ਰਿਹਾ ਸਾਡੇ ਤੁਹਾਡੇ ਵਿੱਚੋਂ ਸਾਰੇ ਹੀ। ਅਸੀਂ ਅੰਦਰ ਝਾਤ ਮਾਰੀਏ। ਮੈਂ ਇੱਕ ਵਾਰ ਕੀਤੀ ਸੀ, ਜਦੋਂ ਵੀ ਆ ਕੇ ਨਮਸਕਾਰ ਕਰਨੇ ਆ, ਬੜੀ ਵੱਡੀ ਲਿਸਟ ਰੱਖ ਦਿੰਦੇ ਹਾਂ, ਰੱਖਦੇ ਨੇ। ਮੰਗਣਾ ਗੁਣਾ ਨਹੀਂ, ਕਿਹਦੇ ਕੋਲੋਂ ਮੰਗਣਾ ਹੋ, ਮੰਗਣਾ ਗੁਣਾ ਨਹੀਂ, ਲੇਕਿਨ ਕੀ ਮੰਗਣਾ ਇਹ ਫੈਸਲਾ ਅਸੀਂ ਗੁਰੂ ਕੋਲ ਸਿੱਖਣਾ। ਲਓ ਆਹ ਫਰਕ, ਗੁਰੂ ਆਖ ਰਹੇ ਨੇ, ਕਹਿੰਦੇ ਨੇ ਸੱਚਾ ਸਾਹਿਬ ਸੱਚ ਨਾਏ ਭਾਖਿਆ ਭਾਉ ਅਪਾਰ। ਉਸ ਸੱਚੇ ਸਾਹਿਬ ਦੀਆਂ ਸੱਚੀਆਂ ਸਿਫਤਾਂ ਜਿਹੜੀਆਂ ਨੇ, ਉਸ ਅਪਾਰ ਪਰਮਾਤਮਾ ਦੀਆਂ ਸੱਚੀਆਂ ਸਿਫਤਾਂ ਭਾਵਨਾ ਨਾਲ ਭਾਖਦਾ ਕਹਿੰਦਾ, ਪਰ ਜਦੋਂ ਕਹਿੰਦਾ ਉਦੋਂ ਪਿੱਛੇ ਇੱਕ ਖਿਆਲ ਹੁੰਦਾ, ਆਖੇ ਮੰਗੇ ਦੇ ਦੇ। ਪਰ ਰੱਬ ਬੜਾ ਵੱਡੇ ਦਿਲ ਵਾਲਾ ਹੈ, ਉਹ ਕਹਿੰਦਾ ਚਲੋ ਆਇਆ ਤੇ ਹੈ ਨਾ, ਕਿੱਥੇ ਜਾਏ, ਇਹਨੇ ਮੰਗਣਾ ਵੀ ਤਾਂ ਮੇਰੇ ਕੋਲ ਹੀ। ਮੈਂ ਇੱਕ ਵਾਰ ਅਸੀਂ ਬਾਣੀ ਅੰਦਰ
ਸਤਿਗੁਰ ਨੇ ਸਪਸ਼ਟ ਕਰ ਦਿੱਤਾ, ਕਹਿਣ ਲੱਗੇ ਆਪਣੇ ਲੋਭ ਕੋ ਕੀਨੋ ਮੀਤ, ਮੈਂ ਆਪਣੇ ਲਾਲਚ ਲਈ ਤੈਨੂੰ ਮਿੱਤਰ ਬਣਾਇਆ। ਫੈਸਲਾ ਬਣੀ ਦੇ, ਕਹਿਣ ਲੱਗੇ ਆਪਣੇ ਲੋਭ ਕੋ ਕੀਨੋ ਮੀਤ, ਮੈਂ ਆਪਣੇ ਲਾਲਚ ਲਈ ਤੇਰਾ ਮਿੱਤਰ ਬਣਿਆ ਅਤੇ ਤੇਰੇ ਨਾਲ ਜੁੜਿਆ ਅਤੇ ਤੈਨੂੰ ਆਪਣਾ ਮਿੱਤਰ ਸਮਝਣਾ। ਜੇ ਮੈਨੂੰ ਲਾਲਚ ਨਾ ਹੋਵੇ ਮੈਂ ਤੈਨੂੰ ਮਿੱਤਰ ਸਮਝਾਈਨਾ। ਆਪਣੇ ਲੋਭ ਕੋ ਕੀਨੋ ਮੀਤ, ਪਰ ਤੂੰ ਕਿੱਡਾ ਮਹਾਨ ਹੈ, ਕਿੱਡਾ ਵਿਸ਼ਾਲ ਦਿਨ ਹੈ। ਤੂੰ ਇਹ ਜਾਣਦਾ ਹੋਇਆ ਕਿ ਆਪਣੀ ਲੋੜ ਲਈ ਮੇਰੇ ਕੋਲ ਆਇਆ ਹੈ। ਜਿਸ ਦਿਨ ਨੂੰ ਸੁੱਖ ਇਕੱਤਰ ਕਰ ਲਿਆ ਉਸ ਦਿਨ ਇਹਨੇ ਰੋਗੀ ਹੋ ਜਾਣਾ, ਦੁਖਦਾਰੂ ਸੁੱਖ ਰੋਗ ਭਇਆ। ਕਹਿਣ ਲੱਗੇ ਉਹ ਜਾਣਦਾ ਵੀ ਇਹ, ਪਰ ਜਾਣ ਕੇ ਵੀ ਨਾਰਾਜ਼ ਨਹੀਂ ਹੁੰਦਾ। ਚਲੋ ਕੋਈ ਹਰਜ਼ ਨਹੀਂ, ਜੋ ਕੁਝ ਮੰਗਦਾ ਆਇਆ ਤਾਂ ਮੰਗਣ ਮੇਰੇ ਕੋਲ ਹੀ ਆਉਣਾ। ਆਪਣੇ ਲੋਭ ਕੋ ਕੀਨੋ ਮੀਤ, ਪਰ ਸਗਲ ਪਦਾਰਥ ਮੁਕਤ ਪਦ ਦੀਤ, ਦੇਈ ਜਾਂਦਾ ਸਾਰੇ ਪਦਾਰਥ ਵੀ ਦੇਈ ਜਾਂਦਾ। ਇਹ ਵੀ ਸਮਝੀ ਜਾਂਦਾ ਕਿ ਆਪਣੇ ਲੋਭ ਲਈ ਮੈਨੂੰ ਇਹਨੇ ਮਿੱਤਰ ਬਣਾਇਆ। ਗੁਰੂ ਕਹਿੰਦੇ ਨੇ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾ, ਉਹ ਦਾਤਾਰ ਫਿਰ ਵੀ ਦਾਤ ਕਰੀ ਜਾਂਦਾ, ਦਾਤਾਂ ਦੇਈ ਜਾਂਦਾ। ਇੱਕ ਖਿਆਲ ਕਰਿਓ, ਅਗਲੀ ਲਾਈਨ ਅੰਦਰ ਗੁਰੂ ਨੇ ਕਨਸੈਪਟ ਨੂੰ ਬੜੀ ਖੂਬਸੂਰਤ ਸੇਧ ਦਿੱਤੀ। ਕਹਿਣ ਲੱਗੇ ਹਰ ਕਿਸੇ ਦੀ ਮੰਗ ਹੈ ਆਪਣੀ ਆਪਣੀ, ਜਿਹੜਾ ਕੋਈ ਆਉਂਦਾ ਆਪਣੀ ਮੰਗ ਲੈ ਕੇ ਆਉਂਦਾ, ਆਪਣੀਆਂ ਦਾਤਾਂ ਦੀ ਲਿਸਟ ਲੈ ਕੇ ਆਉਂਦਾ, ਜੀ ਮੈਨੂੰ ਆਹ ਦਿਓ, ਮੈਨੂੰ ਆਹ ਦਿਓ, ਮੈਨੂੰ ਪੁੱਤਰ ਦਿਓ, ਸੰਤਾਨ ਦਿਓ, ਪੁੱਤਰ ਲਾਇਕ ਹੋਵੇ, ਉਹ ਵਿੱਦਿਆ ਵਾਲਾ ਹੋਵੇ, ਉਹ ਤੰਦਰੁਸਤ ਹੋਵੇ, ਕਾਰੋਬਾਰ ਵਿੱਚ ਬਾਅਦ ਆਪਣੀਆਂ ਆਪਣੀਆਂ ਲਿਸਟਾਂ ਨੇ, ਦਾਤਾਂ ਮੰਗਦਾ। ਪਰ ਗੁਰੂ ਕਹਿੰਦੇ ਨੇ ਕਈ ਵਾਰ ਮਨੁੱਖ ਇਹਨਾਂ ਦਾਤਾਂ ਤੋਂ ਉੱਠ ਕੇ ਦਾਤੇ ਨੂੰ ਮੰਗਦਾ, ਦਾਤੇ ਨੂੰ ਮੰਗਦਾ, ਉਹਦੇ ਮਨ ਦੀ ਭਾਵਨਾ ਬਦਲਦੀ ਹੈ, ਮੰਗ ਬਦਲਦੀ, ਕਿਉਂਕਿ ਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ ਨਾ। ਕਹਿਣ ਲੱਗੇ ਮੈਂ ਮੰਗਤੇ ਵੱਲ ਕੀ ਦੇਖਣਾ, ਮੰਗਣ ਵਾਲੇ ਜੇਤੜੇ, ਮੰਗਣ ਵਾਲੇ ਜੇਤੜੇ ਸਭ ਬੰਨੇ ਪੰਡ ਪਰਾਲ। ਪਰਾਲ ਕਿਹਨੂੰ ਕਹਿੰਦੇ ਨੇ, ਜ਼ਿਮੀਂਦਾਰ ਵੀਰ ਜਾਣਦੇ ਨੇ, ਸਿੱਟੇ ਦੇ ਥੱਲੇ ਵਾਲਾ ਜਿਹੜਾ ਹਿੱਸਾ ਹੁੰਦਾ ਨਾ ਕਣਕ ਦਾ, ਉਹਨੂੰ ਪਰਾਲੀ ਆਖਦੇ ਨੇ। ਜ਼ਿਮੀਂਦਾਰ ਵੀਰ ਕੋ ਬੈਠਾ ਹੋਵੇ ਉਹ ਪਛਾਣਦਾ। ਬੂਟੇ ਦਾ ਉੱਪਰਲਾ ਹਿੱਸਾ ਹੁੰਦਾ ਸਿੱਟਾ, ਉਹਦੇ ਵਿੱਚ ਹੁੰਦੇ ਨੇ ਦਾਣੇ, ਉਹਦੀ ਲੋੜ ਹੁੰਦੀ ਹੈ ਕਿਉਂਕਿ ਦਾਣਿਆਂ ਲਈ ਫਸਲ ਬੀਜੀ ਇੱਕ ਕਿਸਾਨ ਨੇ, ਉਹ ਕੰਮ ਦੀ ਚੀਜ਼ ਹੈ। ਸਿੱਟੇ ਤਾਂ ਡਿੱਗ ਪੈਣ ਤਾਂ ਉਹਦਾ ਨੁਕਸਾਨ ਹੈ। ਆ ਬਾਅਦ ਵਿੱਚ ਕਈ ਲੋੜਵੰਦ ਲੋਕ ਕੇਵਲ ਸਿੱਟੇ ਚੁਣੇ ਨਹੀਂ ਜਾਂਦੇ ਨੇ ਖੇਤ ਵਿੱਚੋਂ, ਵੀ ਜਿਹੜੇ ਡਿੱਗ ਪਏ ਹੋਣਗੇ ਉਹਨਾਂ ਵਿੱਚ ਵੀ ਦਾਣੇ ਹੋਣਗੇ, ਚੁਗ ਲਿਆਈਏ। ਗਰੀਬ ਪਿੰਡਾਂ ਦੇ ਲੋਕ ਜਦੋਂ ਕੋਈ ਕਿਸਾਨ ਖੇਤੀ ਫਸਲ ਵੱਢ ਲੈਂਦਾ ਨਾ, ਉਦੋਂ ਉਸ ਫਸਲ ਉਸ ਖੇਤ ਵਿੱਚ ਸਿੱਟੇ ਚੁਣਨ ਜਾਂਦੇ ਨੇ, ਕਿਉਂਕਿ ਸਿੱਟਿਆਂ ਵਿੱਚ ਦਾਣੇ ਨੇ। ਅਤੇ ਸਿੱਟੇ ਦਾ ਜਿਹੜਾ ਥੱਲੇ ਵਾਲਾ ਹਿੱਸਾ ਹੁੰਦਾ ਨਾਲੀ, ਉਹਨੂੰ ਪਰਾਲੀ ਆਖਦੇ ਨੇ, ਪਰਾਲੀ। ਹੁਣ ਪਰਾਲੀ ਵਿੱਚ ਦਾਣਾ ਤਾਂ ਹੁੰਦਾ ਕੋਈ ਨਹੀਂ, ਉਹਨੂੰ ਕਿਸੇ ਨੇ ਕੀ ਕਰਨੀ। ਪਹਿਲੇ ਸਮੇਂ ਅੰਦਰ ਤੂੜੀ ਬਣ ਜਾਂਦੀ ਸੀ ਕਿਉਂਕਿ ਪਸ਼ੂ ਹੁੰਦੇ ਸਨ, ਪਸ਼ੂਆਂ ਨੂੰ ਤੂੜੀ ਖੁਰਾਕ ਵਜੋਂ ਵਰਤੀ ਜਾਂਦੀ ਸੀ। ਇਸ ਲਈ ਜ਼ਿਮੀਂਦਾਰ ਪਹਿਲਾਂ ਪਰਾਲੀ ਦੀ ਤੂੜੀ ਬਣਾਉਂਦਾ ਸੀ ਤਾਂ ਕਿ ਉਹਦੇ ਪਸ਼ੂਆਂ ਨੂੰ ਕੰਮ ਆ ਜਾਏ ਖਾਣ ਦੇ। ਪਰ ਹੁਣ ਪਸ਼ੂਆਂ ਦਾ ਯੁੱਗ ਨਹੀਂ ਰਿਹਾ, ਮਸ਼ੀਨਰੀ ਯੁੱਗ ਹੋ ਗਿਆ, ਹੁਣ ਤਾਂ ਹਰ ਇੱਕ ਨੇ ਟਰੈਕਟਰ ਰੱਖੇ ਹੋਣੇ, ਟਰੈਕਟਰ ਨੇ ਤਾਂ ਪਰਾਲੀ ਖਾਣੀ ਨਹੀਂ। ਛੋਟੀਆਂ ਛੋਟੀਆਂ ਆਮ ਗੱਲਾਂ ਬਾਣੀ ਵਿੱਚੋਂ ਸਮਝਣੇ, ਲਫ਼ਜ਼ ਪਰਾਲ ਵਰਤਿਆ ਨੇ, ਸਾਨੂੰ ਪਤਾ ਲੱਗ ਗਿਆ ਪਰਾਲੀ ਕੀ, ਇਹ ਲਫ਼ਜ਼ ਇੱਥੇ ਵਰਤੋਂ ਕਿਉਂ ਹੋਇਆ ਹੈ। ਹੁਣ ਟਰੈਕਟਰ ਆ ਗਏ ਨੇ, ਉੱਥੇ ਪਰਾਲੀ ਦੀ ਲੋੜ ਕੋਈ ਨਹੀਂ, ਤੂੜੀ ਦੀ ਜ਼ਰੂਰਤ ਕੋਈ ਨਹੀਂ। ਤੁਸੀਂ ਹੁਣ ਕਦੀ ਜਾ ਕੇ ਦੇਖੋ ਨਾ, ਜਿੰਨਾਂ ਦਿਨਾਂ ਅੰਦਰ ਫਸਲ ਵੱਢੀ ਜਾਂਦੀ ਹੈ ਅਤੇ ਉਹਨਾਂ ਮਸ਼ੀਨਾਂ ਨਾਲ ਵੱਢੀ ਜਾਂਦੀ ਹੈ ਜਿਹੜੀ ਪਰਾਲੀ ਥੱਲੇ ਹੀ ਛੱਡ ਦਿੰਦੀਆਂ ਨੇ ਅਤੇ ਉੱਪਰੋਂ ਉੱਪਰੋਂ ਸਿੱਟਿਆਂ ਵਿੱਚੋਂ ਦਾਣੇ ਕੱਢ ਕੇ ਲੈ ਜਾਂਦੀ। ਜਿੰਨੀਆਂ ਆ ਕੰਬਾਈਨਾਂ ਆਈਆਂ ਨੇ ਨਾ ਜ਼ਿਮੀਂਦਾਰ ਦੀ ਵਰਤੋਂ ਵਿੱਚ,
ਉਹ ਇਸ ਕਿਸਮ ਦੀ ਮਸ਼ੀਨ ਹੈ, ਜਦੋਂ ਉਸ ਫਸਲ ਦੇ ਖੇਤ ਵਿੱਚੋਂ ਚਲਾਉਂਦੇ ਨੇ ਨਾ, ਉਦੋਂ ਉੱਪਰੋਂ ਉੱਪਰੋਂ ਸਿੱਟੇ ਲਾ ਕੇ ਉਹਨਾਂ ਵਿੱਚੋਂ ਦਾਣੇ ਕੱਢ ਲੈਂਦੀ ਹੈ, ਪਰਾਲੀ ਛੱਡ ਦਿੰਦੀ ਹੈ। ਹੁਣ ਪਰਾਲੀ ਜਿਹੜੀ ਹੈ ਉਸ ਮਸ਼ੀਨ ਨੇ ਵੀ ਨਹੀਂ ਕੱਢੀ, ਉਹਨੂੰ ਦਾਣਿਆਂ ਦੀ ਲੋੜ ਹੈ, ਉਹਨੇ ਪਰਾਲੀ ਕੀ ਕਰਨੀ। ਅਤੇ ਹੁਣ ਪਰਾਲੀ ਨੂੰ ਜ਼ਿਮੀਂਦਾਰ ਦੀ ਵੀ ਪਰਾਲੀ ਦੀ ਜ਼ਿਮੀਂਦਾਰ ਨੂੰ ਵੀ ਲੋੜ ਕੋਈ ਨਹੀਂ। ਇਸ ਲਈ ਫਿਰ ਉਹ ਖੇਤ ਵਿੱਚ ਹੀ ਉਹਨੂੰ ਅੱਗ ਲਾ ਦਿੰਦੇ। ਤੁਸੀਂ ਕਦੀ ਉਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਜਾਓ ਜਾਂ ਹੋਰ ਇਲਾਕੇ ਐਗਰੀਕਲਚਰ ਲੈਂਡ ਜਿਸ ਪਾਸੇ ਜ਼ਿਆਦਾ ਜਾਓ, ਤੁਸੀਂ ਦੇਖੋਗੇ ਖੇਤਾਂ ਵਿੱਚ ਅੱਗ ਲੱਗੀ ਹੋਈ, ਪਰਾਲੀ ਸਾੜ ਦਿੰਦੇ। ਪਤਾ ਕਿਉਂ ਸਾੜ ਦਿੰਦੇ? ਲੋੜ ਕੋਈ ਨਹੀਂ, ਨਿਕੰਮੀ ਚੀਜ਼ ਹੈ, ਕਿਸੇ ਕੰਮ ਨਹੀਂ। ਪਰ ਗੁਰੂ ਕਹਿੰਦੇ ਨੇ ਮੈਂ ਜਦੋਂ ਆਮ ਮਨੁੱਖ ਦੇ ਜਿਹੜਾ ਧਰਮ ਦੀ ਦੁਨੀਆਂ ਵਿੱਚ ਵਿਚਰ ਰਿਹਾ, ਜਿਹੜਾ ਗੁਰਦੁਆਰੇ ਵੀ ਆ ਰਿਹਾ, ਜਿਹੜਾ ਨਾਮ ਜਪਣ ਦੀ ਗੱਲ ਵੀ ਕਰ ਰਿਹਾ, ਜਿਹੜਾ ਕੀਰਤਨ ਅਤੇ ਕਥਾ ਵੀ ਸੁਣ ਰਿਹਾ, ਉਹ ਜਿਹੜੀਆਂ ਮੰਗਾਂ ਰੱਖ ਰਿਹਾ ਨਾ ਹਿਰਦੇ ਵਿੱਚ, ਜਿਹੜੀ ਉਹਦੀ ਲਿਸਟ ਹੈ, ਉਹ ਪਰਾਲੀ ਵਾਂਗੂ ਫਜ਼ੂਲ ਹੈ। ਛੋਟੀਆਂ ਛੋਟੀਆਂ ਚੀਜ਼ਾਂ ਮੰਗੀ ਜਾਂਦਾ, ਅਤੇ ਜਿਹੜੀ ਚੀਜ਼ ਗੁਰੂ ਕੋਲੋਂ ਮੰਗਣੀ ਸੀ, ਜਿਹੜੀ ਚੀਜ਼ ਰੱਬ ਕੋਲੋਂ ਮੰਗਣੀ ਸੀ, ਉਹ ਮੰਗ ਨਹੀਂ ਰਿਹਾ। ਗੁਰੂ ਨੇ ਇਸ ਲਈ ਪਰਾਲ ਲਫ਼ਜ਼ ਵਰਤਿਆ ਅਤੇ ਕਹਿਣ ਲੱਗੇ, ਮੰਗਣ ਵਾਲੇ ਜੇਤੜੇ, ਮੰਗਣ ਵਾਲੇ ਜੇਤੜੇ ਸਭ ਬੰਨੇ ਪੰਡ ਪਰਾਲ। ਮਾਨੋ ਜਿਹੜੀ ਮੰਗਾਂ ਦੀ ਪੰਡ ਲਈ ਬੈਠਣ ਨਾ, ਉਹ ਤਾਂ ਪਰਾਲੀ ਵਾਂਗੂ ਫਜ਼ੂਲ ਦੀ ਏ ਜੀ। ਫਿਰ ਕੀ ਮੰਗਾਂ? ਗੁਰੂ ਕਹਿਣ ਲੱਗੇ, ਮੰਗਣਾ ਤਾਂ ਸੱਚ ਇੱਕ, ਮੰਗਣਾ ਤਾਂ ਸੱਚ ਇੱਕ ਜਿਸ ਤੁਸ ਦੇਵੈ ਆਪ, ਮੰਗਣਾ ਮੰਗਣ ਨੀਕਾ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ। ਹੁਣ ਸਵਾਲ ਆ ਗਿਆ ਮੰਗਣ ਦਾ। ਕਹਿਣ ਲੱਗੇ, ਬਹੁਤਾਤ ਲੋਕ ਜਿਹੜੇ ਨੇ ਉਹਨਾਂ ਦੀਆਂ ਮੰਗਾਂ ਪਰਾਲੀ ਵਾਂਗੂ ਨੇ, ਆਉਂਦੇ ਨੇ ਗੁਰੂ ਦੇ ਦਰਬਾਰ ਵਿੱਚ ਛੋਟੀਆਂ ਛੋਟੀਆਂ ਮੰਗਾਂ ਨਾਲ ਹੀ ਆਪਣਾ ਜੀਵਨ ਦਾ ਸਮਾਂ ਗਵਾਈ ਜਾਂਦੇ ਨੇ। ਪਰ ਕਹਿੰਦੇ ਨੇ ਕੁਛ ਲੋਕ ਉਹ ਵੀ ਨੇ ਜਿਹੜੇ ਇਹਨਾਂ ਮੰਗਾਂ ਤੋਂ ਉੱਚੇ ਉੱਠ ਗਏ ਨੇ, ਉੱਚੇ ਉੱਠ ਗਏ ਨੇ। ਉਹਨਾਂ ਦੇ ਮਨ ਵਿੱਚ ਇਹ ਵੀ ਖਿਆਲ ਆ ਗਿਆ ਕਿ ਅਸੀਂ ਰੱਬ ਮੰਗੀਏ। ਲਓ ਇੱਥੇ ਵੀ ਇੱਕ ਸੂਖਸ਼ਮ ਭੇਦ ਰੱਖ ਦਿੱਤਾ ਨੇ, ਜਪਜੀ ਨੂੰ ਸਮਝਣ ਦੀ ਕਿਉਂ ਲੋੜ ਹੈ। ਕੁਛ ਲੋਕ ਉਹ ਵੀ ਨੇ ਜਿਹੜੇ ਇਹਨਾਂ ਮੰਗਾਂ ਤੋਂ ਉੱਚੇ ਉੱਠ ਗਏ ਨੇ, ਰੱਬ ਮੰਗਦੇ ਨੇ, ਚਾਹੁੰਦੇ ਨੇ ਰੱਬ ਮਿਲ ਜਾਏ, ਸਾਡੀ ਰੱਬ ਨਾਲ ਗੁਰੂ ਨਾਲ ਸਾਂਝ ਪੈ ਜਾਏ, ਗੁਰੂ ਪ੍ਰਸੰਨ ਹੋ ਜਾਏ, ਰੱਬ ਪ੍ਰਸੰਨ ਹੋ ਜਾਏ। ਪਰ ਉਹਨਾਂ ਨੂੰ ਇਹ ਪਤਾ ਨਹੀਂ ਪ੍ਰਸੰਨ ਕਿਵੇਂ ਹੁੰਦਾ, ਉਹ ਸਮਝਦੇ ਨੇ ਖੌਰੇ ਸਾਡੇ ਵਰਗਾ ਹੀ ਰੱਬ ਹੈ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਮਨੁੱਖ ਉਹਦਾ ਸੁਭਾਅ ਨਹੀਂ ਪਛਾਣ ਰਿਹਾ, ਆਪਣਾ ਸੁਭਾਅ ਉਹਦੇ 'ਤੇ ਲਾਗੂ ਕਰ ਰਿਹਾ, ਕਿਉਂਕਿ ਅਸੀਂ ਦਾਤਾਂ 'ਤੇ ਰੀਝਦੇ ਹਾਂ। ਸਾਡਾ ਸੁਭਾਅ ਇਹ, ਅਸੀਂ ਦਾਤਾਂ 'ਤੇ ਰੀਝਦੇ ਹਾਂ, ਸਾਨੂੰ ਕੱਪੜਾ ਚਾਹੀਦਾ, ਸਾਨੂੰ ਭੋਜਨ ਚਾਹੀਦਾ, ਸਾਨੂੰ ਮਾਣ ਸਨਮਾਨ ਚਾਹੀਦਾ, ਇਹ ਸਾਡੇ ਲਈ ਸਾਡੀਆਂ ਲੋੜਾਂ ਨੇ। ਅਤੇ ਅਸੀਂ ਆਖਿਆ ਖੋਰੇ ਰੱਬ ਵੀ ਇਹਨਾਂ ਦਾਤਾਂ 'ਤੇ ਰੀਝ ਜਾਂਦਾ। ਅਸੀਂ ਆਖਿਆ ਰੁਮਾਲਾ ਭੇਟ ਕਰ ਦੇਈਏ, ਫੁੱਲਾਂ ਦੀ ਮਾਲ ਚੜ੍ਹਾ ਦੇਈਏ, ਕੜਾ ਪ੍ਰਸ਼ਾਦ ਭੇਟ ਕਰ ਦੇਈਏ, ਰੱਬ ਪ੍ਰਸੰਨ ਹੋ ਜਾਏਗਾ। ਬਸ ਜਿਵੇਂ ਅਸੀਂ ਦਾਤਾਂ 'ਤੇ ਪ੍ਰਸੰਨ ਹੋ ਜਾਂਦੇ ਹਾਂ, ਅਸੀਂ ਆਖਿਆ ਰੱਬ ਨੂੰ ਰਿਝਾਉਣ ਲਈ ਵੀ ਇੰਨਾ ਕੁਛ ਹੀ ਬੜਾ ਹੈ। ਹੁਣ ਗੱਲ ਰੱਬ ਰਿਝਾਉਣ ਦੀ ਹੈ, ਇੱਥੇ ਵੀ ਇੱਕ ਸੂਖਸ਼ਮ ਭੇਦ ਆ ਗਿਆ, ਕਿਉਂਕਿ ਅਸੀਂ ਦਾਤਾਂ 'ਤੇ ਰੀਝਦੇ ਹਾਂ, ਸਾਨੂੰ ਦਾਤਾਂ ਦੀ ਲੋੜ ਹੈ। ਪਰ ਇਹ ਖਿਆਲ ਕਰਿਓ, ਜਿਸ ਦਾਤੇ ਨੇ ਤੈਨੂੰ ਦਾਤਾਂ ਦਿੱਤੀਆਂ ਨੇ, ਉਹਨੂੰ ਤੇਰੀਆਂ ਦਾਤਾਂ ਦੀ ਲੋੜ ਕੋਈ ਨਹੀਂ। ਅਸੀਂ ਤਾਂ ਇੱਥੋਂ ਤੱਕ ਪੜ੍ਹਨਾ ਸ਼ੁਰੂ ਕਰ ਦਿੱਤਾ, ਰੁਮਾਲਾ ਚੜ੍ਹਾਇਆ ਅਤੇ ਨਾਲ ਆਖਿਆ ਜੀ ਪ੍ਰੇਮ ਪਟੋਲਾ ਤੈਂ ਸਹਿ ਦਿੱਤਾ ਢੱਕਣ ਕੁ ਪੱਤ ਮੇਰੀ, ਜਿਵੇਂ ਅਸੀਂ ਗੁਰੂ ਦੀ ਪੱਤ ਢੱਕ ਰਹੇ ਹਾਂ। ਇੱਕ ਸੂਖਸ਼ਮ ਭੇਦ ਹੈ, ਅਸੀਂ ਆਪਣੇ ਵਰਗਾ ਲੋੜਵੰਦ ਗੁਰੂ ਬਣਾ ਲਿਆ। ਖਰੇ ਉਹਨੂੰ ਭੋਜਨ ਦੀ ਲੋੜ ਹੈ, ਖਰੇ ਉਹਨੂੰ ਰੁਮਾਲਿਆਂ ਦੀ ਲੋੜ ਹੈ? ਨਹੀਂ, ਬਿਲਕੁਲ ਨਹੀਂ। ਇਹ ਤੂੰ ਇਸ ਰੂਪ ਵਿੱਚ ਭੇਟ ਕਰੇ ਨਾ, ਉਹ ਗੱਲ ਵੱਖਰੀ ਹੈ ਕਿ ਤੂੰ ਆਖੇ ਮੇਰੇ ਕੋਲ ਹੈ ਹੀ ਇਹ ਕੁਝ, ਮੈਂ ਦਾਤਾਂ ਤੋਂ ਅੱਗੇ ਵੱਧ ਹੀ ਨਹੀਂ ਸਕਿਆ। ਪਰ ਗੁਰੂ ਨੇ ਅਗਲੀ ਲਾਈਨ ਵਿੱਚ ਖਿਆਲ ਦੇ ਦਿੱਤਾ
ਕਹਿਣ ਲੱਗੇ ਗੱਲ ਤਾਂ ਤੇਰੀ ਸ਼ੁਭ ਬਣ ਗਈ, ਵਿਚਾਰ ਸ਼ੁਭ ਬਣ ਗਿਆ ਕਿ ਹੁਣ ਤੂੰ ਦਾਤ ਨਹੀਂ ਮੰਗ ਰਿਹਾ, ਦਾਤੇ ਨੂੰ ਮੰਗ ਰਿਹਾ। ਪਰ ਦਾਤੇ ਨੂੰ ਮੰਗਣ ਵਾਸਤੇ ਤੂੰ ਇੱਕ ਖਿਆਲ ਕਰੀਂ ਕਿ ਉੱਥੇ ਉਹਨੇ ਤੇਰੀਆਂ ਦਾਤਾਂ 'ਤੇ ਨਹੀਂ ਰੀਝਣਾ, ਕਿਉਂਕਿ ਉਹ ਦਾਤਾਂ 'ਤੇ ਉਹਨੇ ਹੀ ਤੈਨੂੰ ਦਿੱਤੀਆਂ ਨੇ, ਤੂੰ ਮੁੜ ਕੇ ਉਹਦੇ ਅੱਗੇ ਰੱਖ ਦੇਵੇਂ ਤਾਂ ਉਹ ਪ੍ਰਸੰਨ ਹੋ ਜਾਏਗਾ। ਜੇ ਤੂੰ ਕੱਪੜਾ ਰੁਮਾਲਾ ਭੇਟ ਕਰ ਰਿਹਾ, ਕਿੱਥੋਂ ਲਿਆ? ਦਾਤ 'ਤੇ ਹੁੰਦੀ ਹੈ ਜੋ ਕੁਝ ਤੇਰੇ ਘਰ ਵਿੱਚ ਹੈ, ਦਾਤ 'ਤੇ ਹੁੰਦੀ ਹੈ, ਅਤੇ ਉਹਦੀਆਂ ਹੀ ਦਿੱਤੀਆਂ ਹੋਈਆਂ ਦਾਤਾਂ ਮੁੜ ਕੇ ਉਹਦੇ ਅੱਗੇ ਰੱਖ ਕੇ ਤੂੰ ਆਖੇ ਕਿ ਉਹ ਰੀਝ ਜਾਏਗਾ, ਉਸੇ ਦੇ ਘਰ ਵਿੱਚੋਂ ਤਾਂ ਆਈਆਂ ਨੇ। ਗੁਰੂ ਨੇ ਇੱਕ ਸੂਖਮ ਭੇਜ ਦਿੱਤਾ, ਕਹਿਣ ਲੱਗੇ ਰੱਬ ਨੂੰ ਰਿਝਾਉਣ ਲਈ ਇਹ ਵੀ ਇਹ ਗੱਲ ਖਿਆਲ ਠੀਕ ਹੈ ਕਿ ਹੁਣ ਤੂੰ ਪਰਤੇ ਹੈ ਦਾਤਾਂ ਦੀ ਬਜਾਏ ਦਾਤੇ ਨੂੰ ਮੰਗਣਾ, ਪਰ ਇੱਕ ਖਿਆਲ ਕਰੀ ਫੇਰ ਕੇ ਅੱਗੇ ਰੱਖੀਏ, ਫੇਰ ਕੇ ਅੱਗੇ ਰੱਖੀਏ ਜਿੱਤ ਦਿਸੇ ਦਰਬਾਰ। ਕਹਿਣ ਲੱਗੇ ਰੱਬ ਨੂੰ ਮਿਲਣ ਦੀ ਉਹਨੂੰ ਰਿਝਾਉਣ ਦੀ ਤਾਂਘ ਵਾਲਾ ਮਨੁੱਖ ਹੁਣ ਦਾਤਾਂ 'ਤੇ ਨਿਰਭਰ ਨਹੀਂ ਰਿਹਾ, ਉਹ ਸੋਚੀ ਪੈ ਗਿਆ ਹੈ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਹੀ ਉਹਦੇ ਸਾਹਮਣੇ ਰੱਖ ਕੇ ਉਹਨੂੰ ਰਿਝਾਉਣਾ ਚਾਹ, ਇਹ ਗੱਲ ਬਣਦੀ ਨਾ। ਫੇਰ ਕੇ ਅੱਗੇ ਰੱਖੀਆ ਜਿੱਤ ਦਿਸੇ ਦਰਬਾਰ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਗਿਆਨ ਲਾਗੇ ਮੇਰਾ। ਦੱਸ ਕੀ ਰੱਖਾਂ ਤੇਰੇ ਅੱਗੇ ਕਿ ਮੈਨੂੰ ਤੇਰੀ ਸੂਝ ਆ ਜਾਏ। ਮੂੰਹ ਕੇ ਬੋਲਣ ਬੋਲੀ, ਹੁਣ ਇਹ ਪੁੱਛਦਾ ਕਿਉਂਕਿ ਉਹਨੂੰ ਆਪਣੀਆਂ ਦਾਤਾਂ 'ਤੇ ਮਾਣ ਨਹੀਂ ਰਿਹਾ, ਉਹ ਇਹ ਨਹੀਂ ਸਮਝਦਾ ਕਿ ਮੇਰੇ ਕੋਲ ਸਮਾਂ ਨਹੀਂ, ਬਸ ਰੱਬ ਵੀ ਖਰੀਦਿਆ ਜਾ ਸਕਦਾ, ਮੈਂ ਨਹੀਂ ਜਾ ਸਕਦਾ ਬਾਣੀ ਪੜ੍ਹਨ ਲਈ, ਸਮਝਣ ਲਈ, ਸੁਣਨ ਲਈ। ਆਹ ਲੈ ਭਾਈ ਸਾਹਿਬ, ਨਾ ਮੈਂ ਧਾਰਨ ਕਰ ਸਕਦਾ, ਤੇਰਾ ਜੀਵਨ ਚੰਗਾ ਹੋਣਾ ਚਾਹੀਦਾ, ਆਹ ਲੈ ਮਾਇਆ ਤੂੰ ਪਾਠ ਕਰ ਲੈ ਅਤੇ ਫਲ ਮੈਨੂੰ ਦੇ ਦੇ, ਇਹ ਗੱਲ ਬਦਲ ਜਾਏਗੀ, ਇੱਥੇ ਕੁਝ ਬਦਲਣਾ ਪਏਗਾ। ਗੁਰੂ ਕਹਿੰਦੇ ਨੇ ਭਲਿਆ ਕਿਸੇ ਐਸੇ ਬੋਲ ਨਾਲ ਰੱਬ ਨਹੀਂ ਰਿਝਾਇਆ ਜਾ ਸਕਦਾ, ਕਿਉਂਕਿ ਭਾਸ਼ਾ ਵੀ ਹੁੰਦੀ ਹੈ, ਨਾਦ ਵੀ ਹੁੰਦਾ, ਬੋਲ ਵੀ ਹੁੰਦੇ ਨੇ। ਚਾਰ ਪਾਪ ਦੋਏ ਸਿੰਘ ਗੁੰਗ ਮੁੱਖ, ਤਬ ਕੈਸੇ ਗੁਣ ਗਾਈਏ, ਮੁੱਖ ਵੀ ਤਾਂ ਉਹਨੇ ਦਿੱਤਾ ਅਤੇ ਹੁਣ ਤੂੰ ਆਖਣਾ ਮੂੰਹੋਂ ਕੇ ਬੋਲਣ ਬੋਲੀਏ, ਜੇ ਗੂੰਗਾ ਹੁੰਦਾ ਕਿਵੇਂ ਬੋਲ ਦੋ। ਇਸ ਲਈ ਇੱਕ ਖਿਆਲ ਕਰ, ਕਿਸੇ ਗੱਲ 'ਤੇ ਵੀ ਮਾਣ ਨਾ ਕਰੀ, ਮੈਂ ਕੁਝ ਦੇ ਸਕਣਾ, ਮੈਂ ਉਹਦੇ ਗੁਣ ਗਾ ਸਕਣਾ, ਇਹ ਇਹਦੇ ਵਿੱਚ ਹੋ ਨਹੀਂ ਹੋਣੀ ਚਾਹੀਦੀ। ਫੇਰ ਕੇ ਅੱਗੇ ਰੱਖੀਏ ਜਿੱਤ ਦਿਸੇ ਦਰਬਾਰ, ਮੂੰਹੋਂ ਕੇ ਬੋਲਣ ਬੋਲੀਏ, ਮੂੰਹੋਂ ਕੇ ਬੋਲਣ ਬੋਲੀਏ ਜਿੱਤ ਸੁਣ ਧਰੇ ਪਿਆਰ। ਕਹਿਣ ਲੱਗੇ ਹੁਣ ਮੈਨੂੰ ਜਦੋਂ ਇਹ ਪਤਾ ਲੱਗਾ ਨਾ, ਮੈਂ ਗੁਰੂ ਕੋਲੋਂ ਪੁੱਛਿਆ, ਹੇ ਸਤਿਗੁਰੂ ਮੈਂ ਹੁਣ ਦਾਤ ਨਹੀਂ ਮੰਗ ਰਿਹਾ, ਦਾਤਾ ਮੰਗ ਰਿਹਾ, ਰੱਬ ਨੂੰ ਮਿਲਣਾ ਚਾਹੁੰਦਾ। ਉਹ ਲੋਕ ਵੀ ਨੇ ਜਿਹੜੇ ਆਖੇ ਮੰਗੇ ਦੇ ਦਾਤ ਕਰੇ ਦਾਤਾ, ਰੱਬ ਉਹਨਾਂ ਨੂੰ ਵੀ ਦੇਈ ਜਾਂਦਾ, ਉਹ ਵੀ ਜੁੜੇ ਰਹਿਣ, ਗੱਲ ਮਾੜੀ ਨਹੀਂ। ਪਰ ਇੱਕ ਉਸ ਤੋਂ ਅਗਲੀ ਮੰਜ਼ਿਲ 'ਤੇ ਪੁੱਜ ਕੇ ਆ, ਉਂਗਲ ਫੜ ਕੇ ਜਪਜੀ ਦੀ ਅੱਗੇ ਤੁਰ ਪਿਆ, ਉਹ ਕਹਿੰਦਾ ਨਹੀਂ ਮੈਨੂੰ ਰੱਬ ਚਾਹੀਦਾ, ਹੇ ਗੁਰੂ ਮੈਨੂੰ ਉਹ ਤਰਕੀਬ ਦੱਸ ਜਿਹੜੀ ਚੀਜ਼ ਨਾਲ ਮੇਰਾ ਰੱਬ ਪ੍ਰਸੰਨ ਹੋ ਜਾਏ, ਮੇਰੇ ਕੋਲ ਕੋਈ ਵਸਤੂ ਨਹੀਂ ਦਿਸਦੀ ਜਿਹੜੀ ਉਹਦੇ ਅੱਗੇ ਰੱਖਾਂ, ਕਿਉਂਕਿ ਉਹ ਤਾਂ ਉਸੇ ਦੀ ਦਿੱਤੀ ਹੋਈ ਹੈ, ਮੇਰੇ ਕੋਲ ਬੋਲ ਅਤੇ ਸਮਝ ਅਤੇ ਸਿਆਣਪ ਨਹੀਂ ਜੁੜਦੀ ਜਿਹਨਾਂ ਲਫਜ਼ਾਂ ਨਾਲ ਮੈਂ ਉਹਨੂੰ ਰਿਝਾ ਲਵਾਂ, ਇਹ ਚਤਰਾਈ ਸਿਆਣਪਾਂ ਤਾਂ ਉਸੇ ਦੀ ਦਿੱਤੀਆਂ ਹੋਈਆਂ ਨੇ, ਜਿਨ ਕੀਤਾ ਬੇਸੁਰਤ ਅਤੇ ਸੁਰਤਾ, ਇਹ ਸੁਰਤੀ ਆਉਂਦੀ ਹੈ। ਅਤੇ ਗੁਰੂ ਫਿਰ ਜਵਾਬ ਦੇਵੇਗਾ, ਸਮਝਾਏਗਾ। ਹੁਣ ਇੱਥੇ ਫਿਰ ਖਿਆਲ ਕਰਨਾ, ਜੋੜ ਰਹੇ ਨੇ ਉਸੇ ਹੁਕਮ ਨਾਲ,
ਕਿਉਂਕਿ ਉਹਦਾ ਗੁਣ ਹੀ ਤਾਂ ਉਹਦੀ ਵਡਿਆਈ ਹੈ ਅਤੇ ਗੁਣ ਹੀ ਨਾਮ ਹੈ। ਇਹ ਆਪਾਂ ਪਿੱਛੇ ਲੜੀ ਵਿੱਚ ਦੇਖ ਚੁੱਕੇ, ਗੁਣ ਹੀ ਨਾਮ ਹੈ ਅਤੇ ਨਾਮ ਹੁਕਮ ਹੈ। ਗੁਰੂ ਕਹਿੰਦੇ ਨੇ ਭਲਿਆ ਇਹ ਹੈ ਅੰਮ੍ਰਿਤ, ਜਿਵੇਂ ਪਿੱਛੇ ਆ ਚੁੱਕਾ ਕਿ ਰੱਬ ਵੀ ਨਹੀਂ ਮਰਦਾ, ਉਹਦੇ ਗੁਣ ਵੀ ਨਹੀਂ ਮਰਦੇ, ਉਹ ਆਦਿ ਸੱਚ ਹੈ, ਜੁਗਾਦ ਸੱਚ ਹੈ। ਇਸ ਲਈ ਨਾਮ ਵੀ ਆਦਿ ਸੱਚ ਹੈ, ਜੁਗਾਦ ਸੱਚ ਹੈ, ਨਹੀਂ ਮਰਦਾ, ਅਤੇ ਨਾਮ ਹੈ ਹੁਕਮ, ਇਸ ਲਈ ਉਹਦਾ ਹੁਕਮ ਵੀ ਅਟਲ ਹੈ, ਬਦਲਦਾ ਨਹੀਂ। ਇਹ ਆ ਚੁੱਕਾ ਸਾਰਾ ਪਿੱਛੇ, ਅਤੇ ਜਿਹੜਾ ਮਰੇ ਨਾ ਉਹਨੂੰ ਕੀ ਕਹਿੰਦੇ ਨੇ, ਅੰਮ੍ਰਿਤ। ਅੰਮ੍ਰਿਤ ਦਾ ਅਰਥ ਕੀ ਹੈ, ਜਿਹਦੀ ਮ੍ਰਿਤੂ ਨਾ ਹੋਵੇ, ਜਿਹੜਾ ਮ੍ਰਿਤੂ ਤੋਂ ਬਚਾ ਲੈ, ਜਿਹਦੇ ਨੇੜੇ ਮੌਤ ਨਾ ਆਵੇ। ਅਤੇ ਨਾਮ ਹੁਕਮ ਅੰਮ੍ਰਿਤ ਹੈ। ਗੁਰੂ ਕਹਿਣ ਲੱਗੇ ਆ ਭਲਿਆ ਨਾਮ ਰੂਪੀ ਹੁਕਮ ਦੀ, ਉਹਦੇ ਗੁਣਾਂ ਦੀ ਵਡਿਆਈ ਦੀ ਵਿਚਾਰ ਕਰ, ਉਹਦੀ ਸੂਝ ਲੈ, ਇਹ ਅੰਮ੍ਰਿਤ ਹੈ। ਜਿਸ ਵੇਲੇ ਵੀ ਲਏਗਾ ਉਹ ਵੇਲਾ ਅੰਮ੍ਰਿਤ ਹੋ ਜਾਏਗਾ। ਜਦੋਂ ਵੀ ਜੀਵਨ ਅੰਦਰ ਸਮਾਂ ਮਿਲੇ, ਕੋਈ ਇੱਕ ਸਮਾਂ ਨਿਸ਼ਚਿਤ ਨਾ ਕਰੀ, ਬਲਕਿ ਗੁਰੂ ਆਖਦਾ ਦਿਨ ਵੀ ਗਾਵੋ, ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਜਦੋਂ ਤੱਕ ਸਵਾਸ ਚੱਲਦੇ ਹੋਣ, ਤੂੰ ਜੀਵਨ ਦੇ ਹਰ ਸਮੇਂ ਨੂੰ ਅੰਮ੍ਰਿਤ ਵੇਲਾ ਬਣਾ ਲੈ, ਕਿਉਂਕਿ ਹੁਕਮ ਨਾਮ ਅੰਮ੍ਰਿਤ ਹੈ। ਅਤੇ ਜਿਸ ਵੇਲੇ ਵੀ ਉਹ ਹੁਕਮ ਅਤੇ ਨਾਮ ਅੰਮ੍ਰਿਤ ਪੀਤਾ ਜਾਏ, ਉਹ ਵੇਲਾ ਅੰਮ੍ਰਿਤ ਹੈ। ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ, ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਬਸ ਆਹ ਤਰਕੀਬ ਹੈ, ਨਾ ਕਿਸੇ ਦਾਤ ਦੇ ਭੇਟ ਕਰਨ ਦੀ ਤਰਕੀਬ ਹੈ, ਨਾ ਕਿਸੇ ਸਿਆਣਪ ਚਤਰਾਈ ਨਾਲ ਬੋਲੇ ਹੋਏ ਕੁਝ ਲਫਜ਼ਾਂ ਦੀ ਕੋਈ ਸਾਧਨ ਅਤੇ ਤਰਕੀਬ ਹੈ। ਤਰਕੀਬ ਤਾਂ ਹੈ ਉਸ ਦੇ ਨਾਮ ਦੀ, ਵਡਿਆਈਆਂ ਦੀ, ਹੁਕਮ ਦੀ ਛਾਣਬੀਨ ਕਰਨੀ, ਉਹਦੀ ਪਛਾਣ ਕਰਨੀ, ਉਹਨੂੰ ਬੁੱਝਣਾ। ਨਾਨਕ ਹੁਕਮ ਹੈ ਜੇ ਬੁੱਝੇ, ਉਹਨੂੰ ਬੁੱਝਣਾ, ਉਹਦੀ ਵਿਚਾਰ ਕਰਨੀ। ਅਤੇ ਜਿਸ ਵੇਲੇ ਤੂੰ ਹੁਕਮ ਦੀ ਵਿਚਾਰ ਹਿਰਦੇ ਵਿੱਚ ਟਿਕਾ ਲਏਗਾ, ਤਾਂ ਫਿਰ ਤੈਨੂੰ ਪਤਾ ਲੱਗ ਜਾਏਗਾ। ਉਹ ਪਤਾ ਕੀ, ਕਰਮੀਆਂ ਵੈ ਕੱਪੜਾ, ਤੂੰ ਸਮਝ ਲਏਗਾ ਕਿ ਇਹ ਤਨ ਸਰੀਰ ਦੇ ਜੀਵਨ ਜਿਹੜਾ ਨਾ, ਇਹ ਕਰਮ ਤੋਂ ਪੈਦਾ ਹੋਇਆ। ਕਰਮ ਬੱਧ ਜੀਓ ਦੀਨ ਰੇ, ਇਹ ਕਰਮ ਬੰਧਨ ਹੈ, ਇਹਦੇ ਵਿੱਚ ਕਰਨੇ ਵੀ ਕਰਮ ਹੀ ਨੇ, ਇਹ ਕਰਮ ਬੰਧਨ ਹੈ। ਇਸ ਲਈ ਗੁਰੂ ਕਹਿਣ ਲੱਗੇ ਇਹ ਸਰੀਰ ਦੇ ਰੂਪੀ ਕੱਪੜਾ। ਇਸ ਲਈ ਬਾਣੀ ਵਿੱਚ ਦੂਜੀ ਥਾਂ ਵੀ ਆ ਕੇ ਗਿਆ, ਪੌੜੀ ਕੱਪੜ ਰੂਪ ਸੁਹਾਵਨਾ, ਇਹ ਕੱਪੜਾ ਹੈ ਅਤੇ ਮਿਲਦਾ ਹੈ ਕਰਮ ਕਰਕੇ, ਕਰਮ ਹੀ ਇਹਦੇ ਵਿੱਚ ਕੀਤੇ ਜਾਂਦੇ ਨੇ। ਇਹ ਸਰੀਰ ਦੀ ਜੀਵਨ ਜਿਹੜਾ ਹੈ ਇਹ ਕਰਮ। ਕੱਲ ਵੀ ਤੁਕਾਈ ਸੀ ਕਿ ਸਰੀਰ ਕੀ ਹੈ, ਕਰਮ ਧਰਤੀ ਸਰੀਰ, ਕਲਯੁੱਗ ਵਿੱਚ ਜੇ ਹਾ ਕੋ ਬੀਜੇ ਤੇ ਹਾ ਫਲ ਖਾਏ। ਕਹਿਣ ਲੱਗੇ ਇਹ ਕੱਪੜਾ ਜੀਵਨ ਦੇਹ ਜਿਹੜੀ ਹੈ, ਜੀਵਨ ਰੂਪ ਇਹ ਮਿਲੀ ਹੈ ਕਰਮ ਕਰਕੇ, ਅਤੇ ਇਹਦੇ ਵਿੱਚ ਕਰਮ ਹੀ ਕਰਨੇ ਨੇ। ਪਰ ਇੱਕ ਖਿਆਲ ਕਰੀ, ਜੇ ਤੇਰੇ ਉਸ ਕਰਮ ਜਿਹੜੇ ਨੇ ਉਹ ਹੁਕਮ ਵਿੱਚ ਆ ਜਾਣ, ਕਿਉਂਕਿ ਕਰਮਾਂ ਦਾ ਅਤੇ ਹੁਕਮ ਦਾ ਸੁਮੇਲ ਕਰਨਾ, ਕਿਹੜੇ ਕਰਮ ਕਰਨੇ ਨੇ ਕਿਹੜੇ ਛੱਡਣੇ ਨੇ, ਮਹਿਲਸ ਕੀਤੀ ਸੀ ਉੱਥੇ ਹੀ, ਤਾਂ ਚੋਣ ਦਾ ਮਸਲਾ ਹੈ। ਜਿਵੇਂ ਇਹ ਕਰਮ ਕਮਾਉਂਦੇ ਦਾ ਮਸਲਾ ਇੱਥੇ ਹੀ ਹੈ, ਕਿਉਂਕਿ ਤੂੰ ਇਹ ਫੈਸਲਾ ਕਰਨਾ ਕਿ ਜੋ ਮੇਰੇ ਮਾਲਕ ਦਾ, ਜੋ ਮੇਰੇ ਗੁਰੂ ਦਾ, ਜੋ ਮੇਰੇ ਰੱਬ ਦਾ ਹੁਕਮ ਹੈ, ਮੈਂ ਉਹ ਕਰਮ ਕਰਾਂ। ਕਰਮ ਤਾਂ ਕਰਨੇ ਨੇ, ਕਰਮ ਨਹੀਂ ਬਦਲਣੇ, ਕਰਮ ਕਰਨੇ ਨੇ, ਕਰਮ ਬਦਲ ਨਹੀਂ ਸਕਦੇ। ਸਿਰਫ ਫਰਕ ਇਹ ਹੈ ਕਿ ਉਹਨਾਂ ਕਰਮਾਂ ਨੂੰ ਹੁਕਮ ਵਿੱਚ ਲਿਆਉਣਾ। ਦੱਸੋ ਜੀ ਕੀ ਕਰਾਂ ਕੀ ਨਾ ਕਰਾਂ, ਅਤੇ ਜਿਸ ਦਿਨ ਤੇਰੇ ਕਰਮ ਹੁਕਮ ਵਿੱਚ ਆ ਜਾਣਗੇ, ਉਸ ਦਿਨ ਰੱਬ ਰਾਜ਼ੀ ਹੋ ਜਾਏਗਾ, ਰੱਬ ਪ੍ਰਸੰਨ ਹੋ ਜਾਏਗਾ, ਰੱਬ ਰੀਝ ਪਏਗਾ। ਜਿਹੜਾ ਕਿਸੇ ਦਾਤ ਭੇਟ ਕਰਨ ਨਾਲ ਨਹੀਂ ਰੀਝਦਾ, ਉਹ ਭਲਿਆ ਆ ਇੱਕ ਸੂਖਸ਼ਮ ਭੇਦ ਹੈ। ਜੇ ਤੂੰ ਗੁਰੂ ਦੀ ਗੱਲ 'ਤੇ ਮੰਨੇ ਨਾ, ਰੱਬ ਦੇ ਹੁਕਮ ਵਿੱਚ ਰਹਿਣਾ ਪਸੰਦ ਨਾ, ਕਨੇ ਰੁਮਾਲੇ ਚੜਾ ਦੇਵੇਂ,
ਦਾ ਮਤਲਬ ਤੂੰ ਹੁਕਮ ਦੀ ਦੁਨੀਆ ਵਿੱਚ ਪ੍ਰਵੇਸ਼ ਨਹੀਂ ਕਰਨਾ ਚਾਹੁੰਦਾ, ਤੂੰ ਸਮਝਣਾ ਮੈਂ ਰੱਬ ਨੂੰ ਕਿਸੇ ਦਾਤ ਨਾਲ ਖਰੀਦ ਲਵਾਂਗਾ, ਕਿਉਂਕਿ ਮੈਂ ਜੇ ਦਾਤ ਤੇ ਰੀਝ ਜਾਂਦਾ ਵਾ ਰੱਬ ਵੀ ਦਾਤ ਤੇ ਰੀਝ ਜਾਏਗਾ। ਉਹ ਵੇਖੇਗਾ ਉਹਦੀ ਨਜ਼ਰ ਜਿਹੜੀ ਹੋਣੀ ਹੈ, ਉਹਦੀ ਰਹਿਮਤ ਜਿਹੜੀ ਹੋਣੀ ਹੈ ਨਾ, ਉਹ ਉਸ ਕਰਮ 'ਤੇ ਹੋਣੀ ਹੈ ਜਿਹੜਾ ਕਰਮ ਉਹਦੇ ਹੁਕਮ ਵਿੱਚ ਹੋਏਗਾ। ਇਸ ਲਈ ਬਾਣੀ ਅੰਦਰ ਵਾਰ ਵਾਰ ਇਸ ਗੱਲ ਲਈ ਪ੍ਰੇਰਨਾ ਦਿੱਤੀ ਗਈ ਕਿ ਜੋ ਮੇਰੇ ਰੱਬ ਦਾ ਹੁਕਮ ਹੈ ਉਹਦੇ ਅਨੁਸਾਰ ਜੀ। ਜੇ ਤੂੰ ਆਪਣਾ ਜੀਵਨ ਹੁਕਮ ਵਿੱਚ ਢਾਲ ਲੈ ਤਾਂ ਫਿਰ ਹੋਏਗਾ ਕਿ ਮੋਖ ਦੁਆਰ ਮੁਕਤੀ ਤਾਂ ਮਿਲੇਗੀ। ਅਤੇ ਉਹ ਮੁਕਤੀ ਕੀ ਹੈ? ਉਹ ਹੈ ਵਿਕਾਰਾਂ ਤੋਂ ਮੁਕਤੀ, ਉਹ ਹੈ ਦੁੱਖ ਸੁੱਖ ਤੋਂ ਮੁਕਤੀ। ਕਿਉਂਕਿ ਜਦੋਂ ਪਤਾ ਲੱਗ ਗਿਆ ਸਭ ਕੁਝ ਦੇ ਹੁਕਮ ਵਿੱਚ ਹੈ, ਮੈਂ ਕੁਛ ਕਰ ਹੀ ਨਹੀਂ ਰਿਹਾ ਅਤੇ ਡਰ ਕਾਹਦਾ, ਮੁਕਤ ਹੋ ਗਿਆ। ਮੁਕਤ ਆਪਾਂ ਉਸੇ ਨੂੰ ਆਖਦੇ ਨਾ ਜਿਹਦੇ ਸਿਰ ਤੋਂ ਹਰ ਤਰ੍ਹਾਂ ਦਾ ਡਰ ਖਤਮ ਹੋ ਜਾਏ। ਜਦੋਂ ਉਹਨੇ ਆਖ ਦਿੱਤਾ ਕਿ ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਦਿਹਾਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੁੱਖ ਮਨਾਈ। ਜਦੋਂ ਉਹਨੇ ਇਹ ਮੰਨ ਲਿਆ ਕਿ ਮੈਂ ਕੁਛ ਵੀ ਨਹੀਂ ਕਰ ਸਕਦਾ, ਦਰੀਏ ਤਾਂ ਜੇ ਕਿਛ ਆਪ ਨੂੰ ਕੀਚਾ, ਸਭ ਕਰਤਾ ਆਪਣੀ ਕਲਾ ਵਧਾਏ, ਤਾਂ ਮਨੁੱਖ ਮੁਕਤ ਹੋ ਗਿਆ। ਹਰ ਤਰ੍ਹਾਂ ਦਾ ਸਹਿਮ, ਹਰ ਤਰ੍ਹਾਂ ਦਾ ਡਰ, ਹਰ ਤਰ੍ਹਾਂ ਦਾ ਬੰਧਨ ਖਤਮ ਹੋ ਗਿਆ। ਅਤੇ ਗੁਰੂ ਨੇ ਇਹ ਗੱਲ ਬਾਣੀ ਵਿੱਚ ਆਖੀ, ਕਹਿਣ ਲੱਗੇ ਜਿਸ ਦਿਨ ਤੂੰ ਜੀਵਨ ਨੂੰ ਹੁਕਮ ਵਿੱਚ ਢਾਲ ਲਏਗਾ, ਤੇਰੇ ਕਰਮ ਹੁਕਮ ਵਿੱਚ ਢਲ ਜਾਣਗੇ, ਉਸ ਦਿਨ ਉਹ ਹੀ ਕਰਮ ਐਸੀ ਬੰਦਗੀ ਬਣਨਗੇ, ਐਸੀ ਬੰਦਗੀ ਬਣਨਗੇ ਕਿ ਤੈਨੂੰ ਮੋਖ ਦਾ, ਮੁਕਤ ਦਾ ਦਰਵਾਜ਼ਾ ਮਿਲ ਜਾਏਗਾ। ਅਤੇ ਫਿਰ ਜਿਸ ਦਿਨ ਮੋਖ ਮੁਕਤ ਦਾ ਦਰਵਾਜ਼ਾ ਮਿਲੇਗਾ, ਤੂੰ ਬੰਧਨਾਂ, ਵਿਕਾਰਾਂ ਦੇ ਬੰਧਨਾਂ ਤੋਂ ਬਾਹਰ ਨਿਕਲੇਗਾ, ਦੁੱਖ ਸੁੱਖ ਦੇ ਬੰਧਨਾਂ ਤੋਂ ਬਾਹਰ ਨਿਕਲੇਗਾ। ਜੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ, ਤੈਸਾ ਮਾਨ ਤੈਸਾ ਮਾਨ, ਤੈਸਾ ਰੰਗ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗ ਤੇ ਨਾਨਕ, ਉਹ ਪੁਰਖ ਕਹੀਏ ਜੀਵਨ ਮੁਕਤ। ਜਿਸ ਵਿੱਚ ਸਭ ਕੁਝ ਸਮ ਹੋ ਜਾਏਗਾ, ਇੱਕੋ ਜਿਹਾ ਹੋ ਜਾਏਗਾ, ਅਤੇ ਹੋਵੇਗਾ ਉਦੋਂ ਜਦੋਂ ਤੂੰ ਆਖੇਗਾ ਮੈਂ ਕੁਛ ਨਹੀਂ ਕਰ ਰਿਹਾ, ਮੇਰਾ ਮਾਲਕ ਸਭ ਕੁਛ ਕਰ ਰਿਹਾ, ਮੈਂ ਉਹਦੇ ਹੁਕਮ ਵਿੱਚ। ਜੈ ਵਿਸਾਲੇ ਤੈਂ ਬੈਸਾਂ ਸੁਆਮੀ, ਜੈ ਭੇਜੇ ਤੈਂ ਜਾਵਾਂ, ਸਭ ਨਗਰੀ ਮੈਂ ਇੱਕੋ ਰਾਜਾ, ਸਭੇ ਪਵਿੱਤ ਹੈ ਤਿਥਾਵਾਂ, ਜਿੱਥੇ ਰੱਖੇ ਬੈਕੁੰਠ ਤਿਥਾਈ। ਮੈਨੂੰ ਜੀਵਨ ਦਾ ਉਹ ਪਲ ਚਾਹੀਦਾ ਜਿਹੜੇ ਤੇਰੇ ਹੁਕਮ ਵਿੱਚ ਹੋਵੇ। ਜਿਸ ਵੇਲੇ ਇਹ ਹੋਵੇਗਾ ਉਦੋਂ ਮੋਖ ਦੁਆਰ ਹੋਵੇਗਾ, ਅਤੇ ਫਿਰ ਉਹ ਉਹਦੇ ਹੁਕਮ ਵਿੱਚ ਆਉਣ ਵਾਲਾ ਸਚਿਆਰ ਬਣ ਜਾਏਗਾ, ਸਮਝ ਲਏਗਾ ਕਿ ਇਹ ਸਾਰਾ ਕੁਝ ਉਹ ਆਪ ਪਿਆ ਕਰਦਾ ਹੈ। ਗੁਰੂ ਕਹਿੰਦੇ ਨੇ ਕਰਮੀ ਆਵੇ ਕੰਪੜਾ, ਨਦਰੀ ਮੋਖ ਦੁਆਰ। ਨਾਨਕ ਐਵੇਂ ਜਾਣੀਐ, ਨਾਨਕ ਐਵੇਂ ਜਾਣੀਐ, ਸਭ ਆਪੇ ਸਭ ਆਪੇ ਸੱਚਿਆ ਭਾਖਿਆ ਭਾਉ। ਸਾਹਿਬ ਸਾਜਨਾ, ਸਾਚਾ ਸਾਹਿਬ ਸਾਜਨਾ, ਭਾਖਿਆ ਭਾਉ ਅਪਾਰ। ਅੱਖੇ ਮੰਗੇ ਦੇ ਦੇ ਦਾਤ ਕਰੇ ਦਾਤਾ, ਭਾਖਿਆ ਭਾਉ ਅਪਾਰ, ਭਾਖਿਆ ਭਾਉ ਅਪਾਰ, ਭਾਖਿਆ ਭਾਉ ਕਰੇ ਸਾਨੂੰ। ਗੁਰੂ ਨਾਨਕ ਦੀ ਬਖਸ਼ਿਸ਼ ਜਪ, ਉਂਗਲੀ ਨਾਲ ਲਗਾ ਕੇ ਮਾਂ ਵਾਂਗੂ ਲੈ ਤੁਰੇ
ਅਤੇ ਸਾਨੂੰ ਬਾਪੂ ਦੀ ਗੋਦ ਪਹੁੰਚਾ ਦੇਵੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚਿੱਖਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।